प्रोग्राम में दोबारा खुश आमदीद नाज़रीन। हंसते रहें, खुश रहें, मुस्कुराते रहें, कुर्बानियां करते रहें और खाते रहें, पीते रहें, मोटू मोटू होते रहें। खैर नाज़रीन, अब टाइम हुआ है हमारे आउटडोर सेगमेंट का। देखते हैं आज के आउटडोर में कुर्बानी के हवाले से मैं क्या क्या कर रहा हूं। और नाज़रीन, वो जो एक डैम वाला मेरा सिलसिला था ना, वो ज़रा ईद के हवाले से थोड़ा सा लोग मसरूफ़ हैं, लोगों ने पैसे खर्चे हैं कुर्बानियों के लिए। माशाल्लाह 30-30 हज़ार वाला बकरा, कई 40-40 हज़ार चलाया होंगे रात को, उन्होंने पता लगता बड़ी कुर्बानी है जी नाज़रीन, बड़े गेड़े होंगे ने। मतलब रात को चले गए 12 बजे बकरा लैन, तो उत्थे बकरा कोशा घर आए। अच्छा, कई ऐसे बकरे होंगे ने गिजे कि तुम जो उन्होंने मालक ने कहते भाजी चला के तोड़ के देखो जनाब, तो बकरे ने इंज किया बकरा उधर उधर भजा एक्टिव फुल। किन्ने का जी? ए 50 हज़ार रुपये का जी। उस 35-40 जिन्ने का भी ताड़ा सौदा बनया तुम लै लिया, तुम देख रहे। उस तो बाद रस्सी जो उन्हें तेरे हाथ च फड़ाउनी है ना, ला भी धूम धू धू मर जाना, तुम बकरे ने नहीं हिलना, घर लिया। फिर कई ऐसे बकरे ने पैप के नाल माशाला बहुत सोहना उन्होंने मोटा किया हों, तो इंज 2 दिन बाद सारा मोटाई जी फरिश्ते चो जाती है। उस तो बाद बकरा बिचो जो 40 हज़ार वाला हाँ वो 23 हज़ार रुपये का रह जाता, बाकी 17 हज़ार रुपया अपना लीकवड की शक्ल च सारा रुड़ रुड़ जाता। तुम देख रहे ये की होया, उत्थे तो चंगा भला सी। बड़े इदा के गेड़े होंगे ने, कई बहुत कई जिनसा चेंज कर देंगे ने। मतलब बंदा अपनी वालों, बंदे ने अपनी वालों मर्दना मत्था लाया हों, घर आके पता लगता मैं औरत के चक्कर च फस गया। खैर मतलब मेल फीमेल वाले नादरी चक्कर, तो अपना आउटडोर प्रोग्राम से चलते हैं, देखते हैं कि आज दे आउटडोर दे विच मैं की कीता, किदा कीता, का तो कीता, क्यों कीता। आ जाओ। अस्सलाम वालेकुम। वालेकुम सलाम सर, क्या हाल है? अल्हम्दुलिल्लाह ठीक ठाक। डर को गए सर, खाओ। खा रहे हैं। एक मिनट, आ चमची खाओ। और सर पकड़ के रखे इसे, नाम क्या आपका? अजीम, अजीम असलम। कुर्बानी की? जी की है। कुर्बानी सबसे पहले किसने की थी, कहाँ से शुरू हुई? कुर्बानी ज़िबा करने से शुरू से की। तनु आशरी का पता? सारी इमरान खान का पता, आमिर खान का पता, बिल्कुल शाहरुख खान का पता, कुर्बानी का नहीं पता होना चाहिए। तो बता रहा हूं ना। नहीं, वो कह रहे सान सान सवाल करो। मैं उन्होंने कहा भी किलो खशकाश किन्ने दाने होंगे। अच्छा सर, तुम तो कुर्बानी करी थी, तकबीर पढ़ने लगे की गई था? तकबीर पढ़ने गए, अल्लाह अकबर ही कहते हैं, और क्या कहते हैं? इससे पहले भी कुछ कहते हैं? कलमा पढ़ लेते हैं। यूनुस, मम्मा यूनुस। मम्मा यूनुस की काम करते हैं? हां मेरा ये शौक है। ताड़ी है? हां जी, हां जी मेरी है। एक कुर्बानी की कीती है? कुर्बानी बेड़ा। माशाल्लाह इतनी कमाई है तो जो बेड़ा कर लिया बस जोड़ लंदे लोगों ने, कपड़े नहीं दुकानों बेचारे बकरा एक-एक करन दे, बच्चे जोड़ लंदे ना, कमेटियां पाईयां होनी है इदियां। अच्छा, बेड़ा के हिस्से भी पाए बिच? नहीं, अपना ही। अपना ही कीता? नहीं माशाल्लाह। ਕਿਹੜਾ ਤੁਸੀਂ ਕੀ ਵੇਚਦੇ ਇਥੇ? ਬੜੀ ਫਲੂਦਾ ਸਾਰੇ ਕੁਝ ਕਸੂਰ ਵਾਲਾ। ਸਾਰੇ ਕਿੰਨੇ ਦਾ? 1000 ਰੁਪਏ ਦਾ ਪਿਆਲਾ ਤੁਸੀਂ ਵੈੜੀ ਕਰ ਲਈ? ਬਈ ਵੈੜੀ ਇਹਦੀ ਕਿਹੜਾ ਕੋਈ 2 ਲੱਖ ਰੁਪਏ ਦੀ ਜਾਂਦੀ ਹੈ? ਕਿੰਨੇ ਦੀ ਲਈ? 62000 ਰੁਪਏ ਦੀ ਵੈੜੀ ਆਈ ਸਾਰੀ। ਵਾਹ। ਅੱਛਾ ਮੈਨੂੰ ਇਹ ਦੱਸੋ, ਜਦੋਂ ਸਭ ਤੋਂ ਪਹਿਲੇ ਕੁਰਬਾਨੀ ਹੋਈ ਸੀ ਤੇ ਕਿਹੜਾ ਜਾਨਵਰ ਜਿਵਾਇਆ ਸੀ? ਦੁੰਬਾ। ਕਿੱਥੋਂ ਆਇਆ ਸੀ ਇਹ? ਹੁਣ ਅੱਲਾ ਪਾਕ ਨੇ ਭੇਜਿਆ ਸੀ, ਮੈਂ ਤਾਂ ਨਹੀਂ ਨਾ ਆਉਂਦੇ। ਕਿੱਥੋਂ ਆਇਆ ਸੀ? ਅੱਲਾ ਨੇ ਦੱਸਿਆ ਵੀ ਆ ਕਿ ਮੈਂ ਇੱਥੋਂ ਭੇਜਿਆ। ਹਾਂਜੀ ਹਾਂਜੀ, ਉਹ ਤਾਂ ਫਿਰ ਅੱਲਾ ਪਾਕ ਦੇ ਕੰਮ। ਕਿੱਥੋਂ ਭੇਜਿਆ ਸੀ? ਉਤੋਂ ਹੀ ਅਰਸ਼ਾਂ ਤੋਂ ਆਇਆ ਸਰ। ਅਰਸ਼ਾਂ ਤੋਂ ਕਿਤੇ? ਅਰਸ਼ਾਂ ਤੇ ਕਿਹੜੀ ਮੰਡੀ ਹੈ? ਮੰਡੀ ਤੇ ਕੋਈ ਨਹੀਂ, ਅੱਲਾ ਮੀਆਂ ਜੋ ਚਾਹੇ ਕਰ ਸਕਦਾ। ਸਰ ਜੰਨਤ ਚੋਂ ਭੇਜਿਆ ਸੀ? ਅੱਲਾ ਜੰਨਤ ਚੋਂ ਨਹੀਂ, ਅੱਲਾ ਬੰਦੇ ਨੂੰ ਪਤਾ, ਅੱਲਾ ਨੇ ਜੰਨਤ ਚੋਂ ਦੁੰਬਾ ਭੇਜਿਆ। ਤੁਸੀਂ ਕਹਿੰਦੇ ਅਰਸ਼ਾਂ ਤੋਂ ਭੇਜਿਆ? ਹਾਂਜੀ ਹਾਂਜੀ। ਅਰਸ਼ਾਂ ਤੇ ਉੱਗਦੇ ਆ ਇਹਦੇ ਹੁਣ, ਅੱਲਾ ਮੀਆਂ ਨੂੰ ਪਤਾ। ਅੱਛਾ ਸਰ, ਤੁਸੀਂ ਨਹੀਂ ਕੀਤੀ? ਨਹੀਂ, ਐਤਕੀ ਨਹੀਂ ਕੀਤੀ। ਅੱਛਾ ਸਰ, ਇਹ ਦੱਸੋ ਕੁਰਬਾਨੀ ਕਿੱਥੋਂ ਸ਼ੁਰੂ ਹੋਈ ਹੈ? ਮੇਰੇ ਪਰਦਾਦਾ ਜੀ ਕਰਦੇ ਸੀਗੇ ਤੇ ਦਾਦਾ ਜੀ ਨੇ ਦੱਸਿਆ ਸੀਗਾ। ਕੀ ਹੋਇਆ ਜੀ? ਮੇਰੇ ਪਰਦਾਦਾ ਜੀ ਕਰਦੇ ਸੀਗੇ ਤੇ ਦਾਦਾ ਜੀ ਨੇ ਦੱਸਿਆ ਸੀਗਾ ਉਹ ਕੁਰਬਾਨੀ ਕਰ। ਤੁਸੀਂ ਕੌਣ ਜੇ? ਅਸੀਂ ਮਤਲਬ ਮੁਗਲ। ਮੁਗਲ? ਤੇ ਤੁਹਾਡੇ ਦਾਦਾ ਜੀ ਕੌਣ ਸੀ? ਉਹ ਬਾਦਸ਼ਾਹ ਜ਼ਫਰ? ਨਹੀਂ ਨਹੀਂ, ਦਾਦਾ ਜੀ ਤੇ ਮੇਰੇ ਪੀਰ ਮੁਹੰਮਦ ਸਾਹਿਬ ਸੀਗੇ ਜੀ। ਨਹੀਂ, ਤੁਸੀਂ ਪਿੱਛੋਂ ਉਹਨਾਂ ਦੀ ਲੜੀ ਚੋਂ ਨਹੀਂ ਜਿਹੜੇ ਉਹ ਮੁਗਲ? ਨਹੀਂ, ਲੇਕਿਨ ਉਹ ਬਹੁਤ ਦੂਰ ਆ, ਆਹ ਜਿਹੜੇ ਮੇਰੇ ਦਾਦਾ ਜੀ ਤੇ ਨੇੜੇ ਬਿਲਕੁਲ ਆ ਕੋਈ। ਚਲੋ ਇਹ ਦੱਸੋ ਵੀ, ਚਲੋ ਕੁਰਬਾਨੀ ਦੀ ਤੇ ਆਪਾਂ ਗੱਲ ਕਰ ਲਾਂਗੇ ਯਾਰ, ਮੁਗਲਾਂ ਨੇ ਕੀ ਮਤਲਬ ਕੱਖ ਨਹੀਂ ਬਣਾਇਆ, ਇੰਨੇ ਅੱਛੇ ਕੰਮ ਕੀਤੇ ਯਾਰ ਮੁਗਲ, ਤਾਜ ਮਹਿਲ ਬਣਾਇਆ ਯਾਰ ਉਹਨਾਂ ਨੇ, ਇੰਨੀ ਅੱਛੀ ਦੇਖੋ ਤੁਸੀਂ, ਇੰਨੀ ਜ਼ਬਰਦਸਤ ਕੰਸਟਰਕਸ਼ਨ ਕੀਤੀ ਉਹਦੀ ਉਹਨਾਂ ਨੇ, ਕਿੰਨਾ ਖੂਬਸੂਰਤ ਕੰਮ ਕੀਤਾ, ਕਿੰਨਾ ਰੋਮਾਂਸ ਕੀਤਾ, ਦੁਨੀਆ ਨੂੰ ਪਿਆਰ ਦਿੱਤਾ, ਮੁਹੱਬਤ ਦਿੱਤੀ, ਹੋਰ ਕੀ ਦੇ ਦਿੰਦਾ ਤੁਹਾਨੂੰ ਯਾਰ ਦੁਨੀਆ, ਮੈਂ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ 'ਤੇ ਯਾਰ, ਤੂੰ ਕਹਿੰਦਾ ਮੁਗਲਾਂ ਨੇ ਕੱਖ ਨਹੀਂ ਕੀਤਾ ਯਾਰ, ਕੀ ਆਪਣੀ ਬਰਾਦਰੀ ਸੱਚੀ ਕੀਤੀ ਹੈ ਤੁਸੀਂ? ਹੈ ਸਰ, ਮੈਂ ਗੱਲ ਕਰ ਰਿਹਾ ਕੋਈ ਯੂਨੀਵਰਸਿਟੀ ਕੋ ਕਾਲਜ, ਇਹ ਤਲੀਮ ਦਾ ਕੋਈ ਫਰੋਗ ਹੀ ਨਹੀਂ ਸੀਗਾ ਉਦੋਂ, ਅਨਪੜ੍ਹ ਜਾਹਲ ਸੀ ਸਾਰੇ, ਇਹ ਅਨਪੜ੍ਹ ਜਾਹਲ ਸੀ, ਸਿਰਫ ਤਲਵਾਰਾਂ ਨੂੰ ਤੇਲ ਲਾਈਦਾ ਸੀ, ਹੋਰ ਕੁਛ ਵੀ ਨਹੀਂ ਲੜੀਦਾ ਸੀਗਾ, ਵਿਆਹ ਕਰਾਈਦਾ ਸੀਗਾ, ਹੋਰ ਕੱਖ ਵੀ ਨਹੀਂ ਸੀਗਾ। ਅੱਛਾ ਸਰ, ਤੁਸੀਂ ਇਹ ਦੱਸੋ ਵੀ ਜਦੋਂ ਕੁਰਬਾਨੀ ਪਹਿਲੀ ਹੋਈ ਹੈ ਤੇ ਪਹਿਲਾਂ ਕਿਹੜਾ ਜਾਨਵਰ ਜਿਹੜਾ ਜ਼ਿਬਾ ਹੋਇਆ ਸੀ? ਅੱਛਾ, ਮੈਂਡਾ। ਮੈਂਡਾ ਇਸ਼ਕ ਵੀ ਤੂੰ? ਨਹੀਂ ਨਹੀਂ,
ਕਾਕਾ ਇੰਨੇ ਮੁਸ਼ਕਲ ਸਵਾਲ ਤਾਂ ਨਾ ਨਾ ਕਰ, ਤਕਬੀਰ ਕੀ ਪੜੀ ਦੀ? ਮੈਂ ਕਿਹੜਾ ਮੁਸ਼ਕਲ ਆ? ਮੈਂ ਕਿਹੜਾ ਆਪਣਾ ਧੋਬੀ ਘਾਟ ਆਪਣਾ ਇਜਤਮਾਈ ਕੁਰਬਾਨੀ ਕੀਤੀ ਜਾ ਕੇ ਉੱਥੇ? ਪਰ ਮਕਸਦ ਪੜੀ ਦਾ ਕੀ ਆ? ਕੀਤੀ ਨੀ ਅਸੀਂ ਐਤਕੀ ਕੁਰਬਾਨੀ, ਤੇ ਐਤਕੀ ਯਾਦ ਵੀ ਨਹੀਂ ਪਿਛਲੀ ਈਦ ਤੇ ਕੀਤੀ ਸੀ? ਹੈਂ ਕੀਤੀ ਕੀਤੀ ਪਿਛਲੀ ਈਦ ਤੇ ਵੀ ਹਾਲਾਤ ਨਹੀਂ ਸਹੀ ਸੀ, ਉਸ ਤੋਂ ਪਿਛਲੀ ਤੇ ਉਦੋਂ ਪੈਸੇ ਦੇਣੇ ਸੀ ਲੋਕਾਂ ਦੇ। ਦੇਖੋ ਤੁਹਾਨੂੰ, ਤੁਸੀਂ ਤੁਹਾਨੂੰ ਇਮਰਾਨ ਖਾਨ ਸਾਹਿਬ ਦਾ ਪਤਾ? ਹਾਂ, ਉਹ ਤਾਂ ਮੇਰਾ। ਨਵਾਜ਼ ਸ਼ਰੀਫ ਸਾਹਿਬ ਦਾ ਪਤਾ? ਉਹ ਚੋਰ ਆ, ਬੜਾ ਵੱਡਾ। ਤੁਹਾਨੂੰ ਬਾਕੀ ਸਾਰਿਆਂ ਦਾ ਪਤਾ? ਆਮਰ ਖਾਨ ਦਾ ਪਤਾ? ਆਮਰ ਖਾਨ ਬਾਕਸਰ? ਬਾਕਸਰ ਦਾ ਵੀ ਪਤਾ ਤੁਹਾਨੂੰ, ਐਕਟਰ ਦਾ ਵੀ ਪਤਾ? ਉਹਦਾ ਵੀ ਪਤਾ। ਤੁਹਾਨੂੰ ਸਿੱਧੂ ਦਾ ਪਤਾ? ਜਿਹੜਾ ਆਹ ਜਿਹੜਾ ਹੁਣ ਆਇਆ ਸੀ, ਜਿਹੜਾ ਹੁਣ ਵਿਚਾਰਾ ਉੱਥੇ ਇੰਡੀਆ ਦਲੀਲ ਹੁੰਦਾ? ਹਾਂਜੀ, ਤੁਹਾਨੂੰ ਪਤਾ? ਹਾਂ, ਉਹਦਾ ਪਤਾ। ਤੁਹਾਨੂੰ ਸਾਰਾ ਪਤਾ? ਹਾਂ, ਸਾਰਾ ਪਤਾ। ਤੁਹਾਨੂੰ ਇਹ ਨਹੀਂ ਪਤਾ ਵੀ ਕੁਰਬਾਨੀ ਵਰਗ ਪੜੀ ਦਾ? ਉਹ ਦਰਅਸਲ ਕਾਕਾ ਗੱਲ ਆ ਕਿ ਜਦੋਂ ਕਰਨੀ ਹੋਵੇ ਉਦੋਂ ਯਾਦ ਕਰ ਲਈਦਾ ਕਿ ਆਹ ਪੜੀ ਦਾ ਵਾ, ਜਦੋਂ ਕਰਨੀ ਹੈ ਤਾਂ ਉਦੋਂ ਹੀ ਯਾਦ ਕਰਨਾ ਨਾ। ਉਹ ਇੱਕ ਵਾਰੀ ਕਰਨੀ ਉਹ, ਅਤੇ ਉਹ ਉਦੋਂ ਹੀ ਯਾਦ ਕਰਨਾ ਜਦੋਂ ਕਰਨੀ ਹੈ। ਅਗਰ ਤੁਸੀਂ 2 ਸਾਲ ਨਹੀਂ ਕੀਤੀ ਤੇ ਤੁਹਾਡੇ ਤੇ ਨਿਕਲ ਗਈ ਜੇ ਚ। 3 ਸਾਲ ਹੋ ਗਏ ਨਹੀਂ ਕੀਤੀ। ਮਾਸ਼ਾਅੱਲਾ ਮਰਦ। ਚਲੋ ਅੱਲਾਹ ਤਾਲਾ ਤੁਹਾਨੂੰ ਇਸ ਤਰ੍ਹਾਂ ਹੀ ਬਰਕਤ ਪਾਈ ਰੱਖੇ ਅੱਗੇ। ਆਮੀਨ। ਤੇ ਸਰ ਦੱਸੋ ਕਿ ਤੁਹਾਡੀ ਜਿਹੜੀ ਲੜੀ ਹੈ ਮੁਗਲਾਂ ਦੀ, ਇਹ ਉਹ ਕਿਹੜੀ ਕਿਹੜੀ ਨਸਲ ਦੇ ਵਿੱਚੋਂ? ਤੁਸੀਂ ਸ਼ਜਰਾ ਲਿਆ ਕੇ ਦਿਖਾ ਦੂੰ। ਏਡਾ ਕਿਹੜਾ ਪੁੱਛਣ ਵਾਲਾ ਸਵਾਲ, ਕਿਹੜੀ ਲੜੀ? ਇੱਕੋ ਹੀ ਮੁਗਲ ਹੋਏ ਆ, 900 ਸਾਲ ਉਹਨਾਂ ਨੇ। ਸਰ ਖਾਨਦਾਨ ਦੇਖੋ ਨਾ, ਦੇਖੋ ਇੱਕ ਖਾਨਦਾਨ ਆਇਆ ਬਹਾਦਰ ਸ਼ਾਹ ਜ਼ਫਰ ਵੱਲੋਂ, ਇੱਕ ਮਾਈਓ ਵੱਲੋਂ, ਕੀ ਅਹਿਮਦ ਅਹਿਮਦ ਸ਼ਹਿਰਯਾਰ ਖਾਨ ਰੰਗੀਲਾ। ਉਹ ਨਹੀਂ, ਕਿਧਰੋਂ ਸਾਡ ਨੂੰ ਪਾਈ? ਰੰਗੀਲਾ ਵੀ ਸੀ ਨਾ ਉਹਨਾਂ ਦਾ। ਸ਼ਾਹ ਜ਼ਫਰ ਅੱਛਾ ਬਾਦਸ਼ਾਹ ਹੋਇਆ ਯਾਰ, ਮੈਨੂੰ ਉੱਧਰੋਂ ਹੀ ਆ ਸੀ। ਨਹੀਂ, ਇੰਨਾ ਪੈਸਾ, ਮਤਲਬ ਮਸ਼ੂਕਾਂ ਦਾ ਘਰ ਬਣਾ ਤਾ, ਮਸ਼ੂਕਾਂ ਵਾਸਤੇ ਫਲਾਂ ਸ਼ਹਿਰ ਬਣਾ ਤੀ, ਮਸ਼ੂਕਾਂ ਵਾਸਤੇ ਤਾਜ ਮਹਿਲ ਬਣਾ ਤਾ, ਇੰਨਾ ਪੈਸਾ ਕੀ ਕਰ? ਗਰੀਬ ਵਾਸਤੇ ਕੋਈ ਉਹ ਆਪਣਾ ਕੋਈ ਡਰਾਈਵੈਂਟ 'ਚ ਘਰ ਲੈ ਲੈਂਦੇ? ਦੇਖੋ ਇਮਰਾਨ ਜੀ ਲਾਈਕ ਕਰਦੇ, ਇਮਰਾਨ ਖਾਨ ਲਾਈਕ ਕਰ। ਇਮਰਾਨ ਖਾਨ ਨੇ ਦੇਖੋ ਆ ਕੇ ਕਿਹਾ, ਉਹਨੇ ਕਿਹਾ ਇੰਨੇ ਕਨਾਲ ਦਾ ਜਿਹੜਾ ਪਾਰਲੀਮੈਂਟ ਹਾਊਸ ਜੀ ਉਹ ਫਲਾਣੀ ਨੂੰ ਢਾਓ, ਮੈਨੂੰ ਥੋੜ੍ਹਾ ਛੋਟਾ ਜਿਹਾ ਦੇ ਦਿਓ, 2-3 ਮਰਲੇ ਦਾ ਵੀ ਦੇ ਦਿਓ। ਉਹ ਮੁਗਲ ਨਹੀਂ ਹੈ, ਉਹ ਪਠਾਨ ਆ। ਉਹਨੂੰ ਅੱਜ ਇੱਕ ਬੰਦੇ ਨੇ ਲਿਸਟ ਲਿਆ ਦਿੱਤੀ, ਸਰ ਆਹ 40 ਬੰਦਿਆਂ ਨੇ ਅਕਵਾਮੀ ਮੁਤਹਿਦਾ ਦਾ ਇਜਲਾਸ ਜਾਣਾ। ਕਹਿੰਦਾ 40 ਬੰਦੇ ਨੇ ਉੱਥੇ ਕਰਨਾ ਕੀ ਹੈ? ਉਹਨੇ ਲਿਸਟ ਪਾੜ ਕੇ ਉਹਦੇ ਹੱਥ ਰੱਖ ਦੇਣ, 4 ਬੰਦਿਆਂ ਨੇ ਜਾਣਾ ਸਿਰਫ। ਹਾਂ, ਲੂਡੋ ਖੇਲਣ ਜਾਣਾ? ਪੁੱਛ ਕੀ ਕਰਨ ਜਾਣਾ? 4 ਬੰਦੇ ਵੀ ਰਹਿਣ ਦਿਓ, ਫੋਨ 'ਤੇ ਗੱਲ ਕਰ ਲਓ। ਪਤਾ ਲੱਗਦਾ ਇਹਨਾਂ ਨੇ ਚੋਰ ਆ, ਪੈਸੇ ਨਹੀਂ ਖਾਧੇ ਹੈਗੇ ਇਹਨਾਂ ਨੇ, ਮਾਲ ਨਹੀਂ ਕਿਸੇ ਦਾ ਹਰਾਮ ਖਾਧਾ ਇਹਨਾਂ। ਬਹਾਦਰ ਸ਼ਾਹ ਜ਼ਫਰ ਨੇ ਵੀ ਨਹੀਂ? ਨਹੀਂ, ਉਹਨੇ ਵੀ ਨਹੀਂ ਖਾਧਾ ਮੇਰੇ ਖਿਆਲ ਨਾਲ। ਵੈਸੇ ਵਿਚਾਰਾ ਅਲਾਲਤ ਔਰ ਬਿਮਾਰੀ 'ਚ ਹੀ ਮਰ ਗਿਆ ਵਿਚਾਰਾ, ਉਹ ਪੈਸਾ ਨਹੀਂ ਖਾਧਾ। ਤੁਹਾਡੇ ਵੱਡਿਆਂ ਨੇ ਕੀਤੀਆਂ ਵੀ ਬਹੁਤ ਬਹੁਤ ਪੁੱਠੇ ਕੰਮ ਨੇ, ਕੀਤੀਆਂ ਹੋਣਗੀਆਂ, ਲੇਕਿਨ ਕੁਛ ਬਜ਼ੁਰਗ ਨਾਰਕਲੀ ਮਰਵਾਤੀ, ਤੁਹਾਡੇ ਪੜਦਾਦਾ ਜੀ ਨੇ ਬਹੁਤ ਅੱਛੇ ਬਜ਼ੁਰਗ ਵੀ ਹੋਏ, ਨਾਰਕਲੀ ਵੀ ਮਰਵਾਤੀ, ਇੱਡੀ ਸੋਹਣੀ ਉਹ ਪਿਛਲੀ ਸਾਈਡ ਤੋਂ ਨਿਕਲ ਗਈ ਸੀਗੀ, ਐਵੇਂ ਗੱਲਾਂ ਹੀ ਬਣੀ। ਉਹਨੂੰ ਦੇਖ ਯਾਰ, ਉਹ ਦਲੀਪ ਕੁਮਾਰ ਵਾਲੀ ਤੋਂ ਪਿਛਲੀ ਸਾਈਡ ਤੋਂ ਨਿਕਲ ਗਈ ਸੀਗੀ ਉਹ। ਬਹੁਤ ਅੱਛੇ, ਮੇਰੇ ਸਾਹਮਣੇ ਦੀਵਾਰਾਂ 'ਚ ਚਨਾਈ, ਦੀਵਾਰ ਦੀ ਵੋਟ 'ਚ ਨਹੀਂ ਚਨਾਈ, ਪਿੱਛੇ ਰਸਤਾ ਹੈਗਾ ਸੀ ਉੱਥੋਂ ਨਿਕਲ ਗਈ ਸੀ। ਅਬਦੁਲ ਮਜੀਦ ਸਾਹਿਬ, ਇਹ ਦੱਸੋ ਕੁਰਬਾਨੀ ਸਭ ਤੋਂ ਪਹਿਲੇ ਕਿੱਥੋਂ ਸ਼ੁਰੂ ਹੋਈ ਸੀ? ਸਭ ਤੋਂ ਪਹਿਲੇ ਇਬਰਾਰ ਸਾਹਿਬ ਐਡ ਹੀ ਅਸੀਂ ਕੁਰਬਾਨੀ ਕਰਦੇ ਹਾਂ, ਇਹ ਕਿੱਥੋਂ ਸ਼ੁਰੂ ਹੋਈ ਸੀ? ਹਜ਼ਰਤ ਇਸਮਾਇਲ ਦੀ ਜਗ੍ਹਾ ਦੇ ਉੱਤੇ ਆਇਆ ਸੀ, ਫਿਰ ਉਹਨਾਂ ਨੇ ਆਪਣੇ ਬੇਟੇ ਦੀ ਜਗ੍ਹਾ 'ਤੇ ਅੱਲਾਹ ਪਾਕ ਨੇ ਚੱਕੀ ਤੁੰਬਾ ਭੇਜਿਆ, ਫਿਰ ਅੱਲਾਹ ਪਾਕ ਨੇ ਉਹਨੂੰ ਭੇਜਿਆ, ਫਿਰ ਉਹਨਾਂ ਆਪਣਾ ਚੱਕੀ ਤੁੰਬੇ ਦੀ ਕੁਰਬਾਨੀ ਕੀਤੀ ਜੀ। ਅੱਛਾ, ਇਹ ਦੱਸੋ ਵੀ ਜਦੋਂ ਆਪਾਂ ਕੁਰਬਾਨੀ ਕਰੀ ਦੀ ਆ, ਕੀ ਪੜੀ ਦਾ ਸਭ ਤੋਂ ਪਹਿਲੇ? ਅੱਲਾਹ ਅਕਬਰ, ਅੱਲਾਹ ਅਕਬਰ। ਤੁਹਾਨੂੰ ਇਮਰਾਨ ਖਾਨ ਦਾ ਪਤਾ? ਹਾਂਜੀ। ਨਵਾਜ਼ ਸ਼ਰੀਫ ਦਾ ਪਤਾ? ਹਾਂਜੀ। ਸਿੱਧੂ ਦਾ ਪਤਾ, ਜਿਹੜਾ ਉੱਥੋਂ ਆਇਆ ਇੰਡੀਆ 'ਚੋਂ? ਹਾਂ, ਬਿਲਕੁਲ ਪਤਾ ਜੀ। ਆਮਰ ਖਾਨ ਦਾ ਪਤਾ? ਹਾਂ, ਬਿਲਕੁਲ ਪਤਾ ਜੀ। ਸ਼ਾਹਰੁਖ ਖਾਨ ਦਾ ਪਤਾ? ਹਾਂਜੀ, ਪਤਾ। ਤੁਹਾਨੂੰ ਇਹ ਨਹੀਂ ਪਤਾ ਵੀ ਈਦ ਪੜਨ ਜਾਣ ਲੱਗੇ ਪੜੀ ਦਾ ਕੀ? ਅੱਲਾਹ ਅਕਬਰ, ਅੱਲਾਹ ਅਕਬਰ, ਅੱਲਾਹ ਅਕਬਰ। ਹੁਣ ਤੁਸੀਂ ਮੈਨੂੰ ਵਾਅਦਾ ਕਰੋ ਕਿ ਤੁਸੀਂ ਯਾਦ ਕਰੋਗੇ? ਇਨਸ਼ਾਅੱਲਾ ਯਾਦ ਕਰਾਂਗੇ। ਲਾਜ਼ਮੀ ਯਾਦ ਕਰੋ? ਲਾਜ਼ਮੀ। ਠੀਕ ਆ। ਅੱਛਾ, ਤੇ ਜਦੋਂ ਕੁਰਬਾਨੀ ਆਪਾਂ ਕਰੀ ਦੀ, ਕੀ ਪੜੀ ਦਾ? ਅੱਲਾਹ ਅਕਬਰ। ਨਹੀਂ, ਕੀ ਤਕਬੀਰ ਪੂਰੀ ਸੁਣਾਓ? ਅੱਲਾਹ ਅਕਬਰ, ਬਿਸਮਿਲ੍ਲਾਹ, ਅੱਲਾਹ ਅਕਬਰ। ਤੁਸੀਂ ਕੁਰਬਾਨੀ ਕੀਤੀ ਹੈ? ਹਾਂਜੀ, ਅਲਹਮਦੁਲਿਲਾਹ। ਕੀ? ਬੱਕਰਾ। ਇੱਕ? ਹਾਂਜੀ। ਆਪ ਕੀਤਾ ਕਸਾਈ ਕੋ ਕਰਾਇਆ? ਕਸਾਈ ਕੋ ਕਰਾਇਆ? ਕਿੰਨੇ ਪਹਿਲੇ ਉਹਨੇ? 1500 ਰੁਪਏ। ਸਿਰਫ ਸਿਰਫ? ਕਿੱਦਾਂ ਦਾ ਕਰਕੇ ਗਿਆ ਹੋਇਆ? ਉਹਨੇ ਨਾ ਹਮਸਾਇਆ ਪਿੱਛੇ ਬੈਗ 'ਚ ਰਹਿੰਦੇ ਕਸਾਈ ਆ। 1500 ਰੁਪਏ ਜੇ 3-4 ਹਜ਼ਾਰ ਤੋਂ ਘੱਟ? 3000 ਰੁਪਿਆ ਮੰਗਦੇ ਸੀ ਉਹਨਾਂ ਮੁਹੱਬਤ ਨਾਲ, 1500 ਦੇ ਦਿੱਤਾ ਉਹਨਾਂ ਕਿਹਾ ਸ਼ੇਖ ਸਾਹਿਬ ਆ, ਇਹਨਾਂ ਨੇ ਕਿੱਥੇ ਵੱਧ ਭਰਨੇ? ਤੁਸੀਂ ਸ਼ੇਖ ਸਾਹਿਬ ਜੀ? ਮੈਂ ਵੀ ਸ਼ੇਖ ਸਾਹਿਬ ਲਾ। ਫਿਰ ਸਹੀ 1500 ਰੁਪਈਆ ਤੁਸੀਂ ਦਿੱਤਾ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਸਰ। ਤੁਹਾਡਾ ਨਾਮ? ਮੁਹੰਮਦ ਅਬਾਸ। ਤੁਸੀਂ ਬੱਕਰੇ ਬੁੱਕ ਆਪ ਕੀਤੇ ਆ ਕੀ ਲੱਗਦਾ? ਅਲਹਮਦੁਲਿਲਾਹ। ਕਸਾਈ ਟੈਪ? ਹਾਂਜੀ। ਨਹੀਂ, ਕਸਾਈ ਜੇ ਜਾਂ ਕੰਮ ਆਉਂਦਾ ਉਹ? ਨਹੀਂ, ਕਸਾਈ ਹੈ। ਤੁਸੀਂ ਕਸਾਈ ਜੇ, ਪਹਿਲੇ ਤਾਂ ਇਹ ਦੱਸੋ ਕਿ ਜਿਹੜੇ ਤੁਸੀਂ ਵਾਅਦਾ ਕਰਕੇ ਆਉਂਦੇ ਨਹੀਂ, 4-4 ਬੱਕਰਿਆਂ ਦੀਆਂ ਛੁਰੀਆਂ ਫੇਰ ਕੇ ਤੁਸੀਂ ਨਿਕਲ ਜਾਂਦੇ ਜੇ, ਇਹ ਤੁਸੀਂ ਕੀ ਕੰਮ ਕਰਦੇ? ਅਸੀਂ ਕਰਦੇ। ਤੁਸੀਂ ਕਸਾਈ ਕਰਦੇ ਨੇ? ਸਾਰੇ ਕਸਾਈ ਇੱਕ ਹੀ। ਇੱਦਾਂ ਤਾਂ ਮੈਂ ਕਿਸੇ ਕਸਾਈ ਨੂੰ ਵੀ ਪੁੱਛਾਂ, ਉਹਨੇ ਕਹਿਣਾ ਜੀ ਮੈਂ ਨਹੀਂ ਇੱਦਾਂ ਕਰਦਾ। ਤਾਂ ਫਿਰ ਜਦੋਂ ਜਿੰਨੀ ਦੇਰ ਤੱਕ ਤੁਸੀਂ ਕਿਸੇ ਨੂੰ ਵੇਖਣਾ ਨਹੀਂ, ਤੁਸੀਂ ਕਿੱਦਾਂ ਉਹਨੂੰ ਕਹਿ ਸਕਦੇ? ਨਹੀਂ, ਤੁਹਾਡੀ ਕੋਈ ਦੁਕਾਨ ਵੀ ਆ? ਨਹੀਂ। ਅਤੇ ਫਿਰ ਤੁਸੀਂ
ਪ੍ਰੋਫੈਸ਼ਨਲ ਕਸਾਈ ਅਸੀਂ ਸਾਲ ਬਾਅਦ ਕਰੀਦਾ ਬਸ ਸਾਲ ਬਾਅਦ ਕਰਦੇ ਸਾਲ ਬਾਅਦ ਤੁਹਾਨੂੰ ਯਾਦ ਹੁੰਦਾ ਕਿ ਕਰਨਾ ਇਹ ਸਬਕ ਹੈਗਾ ਕੋਈ ਅਲਜਬਰਾ ਸਵਾਲ ਆ ਜਿਹੜਾ ਯਾਦ ਰੱਖਣਾ ਯਾਰ ਫਿਰ ਵੀ ਸਾਲ ਬਾਅਦ ਮਤਲਬ ਹੁੰਦਾ ਕੀ ਮਤਲਬ ਸਾਲ ਬਾਅਦ ਬੰਦਾ ਕਾਫੀ ਕੁਛ ਭੁੱਲ ਜਾਂਦਾ ਨਾ ਕੀ ਭੁੱਲ ਜਾਂਦਾ ਬੱਕਰਾ ਦੀ ਵਾਹ ਕਰਨਾ ਕੀ ਭੁੱਲ ਜਾਂਦਾ ਕਿੰਨੇ ਪਹਿਲੇ ਨੇ ਬੱਕਰੇ ਦੇ 3000 ਯਾਰ ਇੱਕ ਬੰਦੇ ਨੇ 5000 ਦਾ ਬੱਕਰਾ ਲਿਆ 3 ਤੁਸੀਂ ਲੈ ਲੈਣੇ ਕਿੰਨੀ ਦੇਰ 'ਚ ਬੱਕਰਾ ਕਰ ਲੈਣੇ ਅੱਧਾ ਘੰਟਾ ਅੱਧੇ ਘੰਟੇ 'ਚ ਖੱਲ ਲਾ ਕੇ ਗੋਸ਼ਤ ਕਰਕੇ ਸਾਰਾ ਕੁਛ ਤੁਸੀਂ ਜਿਹੜਾ ਛੁਰੀ ਫਿਰ ਕੇ ਕਿੰਨੇ ਭਾਣ ਮੈਂ ਆਇਆ ਨਹੀਂ ਉਹ ਅਸੀਂ ਨਹੀਂ ਕਰਨੇ ਤੁਸੀਂ ਸਾਡੇ ਕੋਲ ਬੱਕਰਾ ਕਰਵਾਇਆ ਯਾਰ ਮਸ਼ਹੂਰ ਇਹਦਾ ਕਿਸੇ ਨੂੰ ਪੁੱਛ ਲਓ ਇੱਦਾਂ ਹੁੰਦਾ ਨਹੀਂ ਭੈਣ ਨਹੀਂ ਮਸ਼ਹੂਰ ਨਹੀਂ ਜਿਹੜੀ ਗੱਲ ਤੁਹਾਡੇ ਨਾਲ ਹੋਈ ਯਾਰ ਤੁਸੀਂ ਕੀ ਕਰਦੇ ਜੇ ਛੁਰੀ ਫੇਰਦੇ ਜੇ ਚੀਜ਼ ਤੁਹਾਡੇ ਨਾਲ ਹੋਈ ਤੁਸੀਂ ਉਹਦੀ ਗੱਲ ਯਾਰ ਮੇਰੇ ਨਾਲ ਕਈ ਵਾਰੀ ਹੋਈ ਆ ਅਸੀਂ ਕੀਤੀ ਯਾਰ ਇਹ ਤਾਂ ਨਹੀਂ ਹੁਣ ਗੱਲ ਕਿੱਸਾ ਤੁਹਾਡੇ ਭਰਾਵਾਂ ਨੇ ਕੀਤੀ ਨਾ ਨਹੀਂ ਸਾਡੇ ਭਰਾ ਕਿੱਥੋਂ ਆ ਗਏ ਮੁਸਲਮਾਨ ਮੁਸਲਮਾਨ ਦਾ ਭਰਾ ਤੁਹਾਡੇ ਭਰਾ ਨਹੀਂ ਮੁਸਲਮਾਨ ਮੁਸਲਮਾਨ ਬਤਾਏ ਤੇ ਮੁਸਲਮਾਨ ਕਸਾਈਆਂ ਦੇ ਭਰਾ ਨਹੀਂ ਹੋ ਸਕਦੇ ਤੁਹਾਡਾ ਕਿਉਂ ਨਹੀਂ ਭਰਾ ਫਿਰ ਯਾਰ ਇੱਕ ਮਸੂਮ ਬੰਦੇ ਨੂੰ ਤੁਸੀਂ 5 ਜਾਣੇ ਪੈ ਜਾਂਦੇ ਪੈਂਦੇ ਨਹੀਂ ਉਹ ਪੈਣਾ ਤੁਸੀਂ ਪੈਂਦੇ ਹੋ ਜਿੱਦਾਂ ਇੱਕ ਬੰਦਾ ਕਿੰਨੇ ਜਣੇ ਪਏ ਕਹਿੰਦੇ ਤੁਸੀਂ ਪੈਂਦੇ ਜਦੋਂ ਅਸੀਂ ਕਰਕੇ ਪੈਣ ਵਾਲਾ ਕੰਮ ਤੁਹਾਡਾ ਉਹੀ ਦੱਸਣ ਲੱਗਾ ਨਾ ਕਿ ਜਦੋਂ ਤੁਸੀਂ ਕਰਕੇ ਚੱਲ ਜਾਂਦੇ ਨਾ ਅਸੀਂ ਬਾਅਦ 'ਚ ਪੈ ਜਾਂਦੇ ਹਾਂ ਹਨਾ ਲਾਲਾ ਲਾਲਾ ਕਰਕੇ ਮੈਂ ਸੁਣਿਆ ਤੁਸੀਂ ਪੈਸੇ ਵੀ ਲੈਂਦੇ ਜੇ 3 ਕੁ ਮੁੰਡੇ ਵੀ ਨਾਲ ਰੱਖੇ ਹੁੰਦੇ ਇੱਕ ਥੈਲਾ ਜਿਹਾ ਫੜਾ ਕੇ ਘਰਦਿਆਂ ਨੂੰ ਐਂ ਵੀ ਕਹਿਣਾ ਜੀ ਪਾਣੀ ਪੈਣਾ ਪਿੱਛੋਂ ਸਿਰੀ ਥੈਲੇ 'ਚ ਆਹੋ ਇਸ ਤਰ੍ਹਾਂ ਹੁੰਦਾ ਨਹੀਂ ਅੱਛਾ ਬਹਰਾਲ ਭਾਣ ਗੱਲ ਇਹ ਹੈ ਕਿ ਇੱਦਾਂ ਕਸਾਈ ਕਰਦੇ ਨੇ ਇੱਦਾਂ ਕਰਦੇ ਨੇ ਕਿ ਵੀ ਗੋਸ਼ਤ ਵੀ ਕਰ ਲੈਣਾ ਨਿਜ਼ਾਮ ਪੈਸੇ ਵੀ ਲੈ ਲੈਣੇ ਅਤੇ ਇੱਦਾਂ ਵੀ ਕਰਦੇ ਨੇ ਕਿ ਛੁਰੀ ਫਿਰ ਕੇ ਅਗਲੇ ਘਰ ਨਿਕਲ ਗਏ ਨੇ ਅਤੇ ਘਰਦਿਆਂ ਨਾਲੋਂ ਬਹੁਤਾ ਬੱਕਰਾ ਡੀਕ ਰਿਹਾ ਹੁੰਦਾ ਉਹਨੂੰ ਕਿ ਯਾਰ ਕੀ ਕਰ ਗਿਆ ਮੈਨੂੰ ਉਹਦੇ ਨਾਲ ਆ ਕੇ ਹੀ ਕਰ ਲੈਂਦਾ ਸਹੀ ਅਤੇ ਤੁਸੀਂ ਯਾਨੀ ਜਦੋਂ ਜਾਂਦੇ ਜੇ ਤਾਂ ਉਹਨਾਂ ਦਾ ਬੇੜਾ ਗਰਕ ਕਰਕੇ ਨਿਕਲਦੇ ਜੇ ਨਹੀਂ ਬਿਲਕੁਲ ਇੱਦਾਂ ਹੀ ਅੱਧ 'ਚ ਨਹੀਂ ਛੱਡ ਕੇ ਹੁੰਦੇ ਲਓ ਸਰ ਬਹੁਤ ਸ਼ੁਕਰੀਆ ਸਰ ਅੱਛਾ ਇਹ ਦੱਸੋ ਕਿ ਅਸੀਂ ਕਹਿੰਦੇ ਹਾਂ ਕਿ ਵੀ ਬੱਕਰੇ ਨੂੰ ਦੇਖਣਾ ਉਹਦਾ ਦੰਦ ਨਾ ਟੁੱਟਾ ਹੋਵੇ ਕੰਨ ਨਾ ਕੱਟਿਆ ਹੋਵੇ ਨਹੀਂ ਜਾਇਜ਼ ਹੁੰਦੀ ਕੁਰਬਾਨੀ ਹੈ ਅਤੇ ਜੇ ਬੱਕਰੇ ਨੂੰ ਅੰਦਰੋਂ ਸ਼ੂਗਰ ਹੋਵੇ ਤਾਂ ਫਿਰ ਤਾਂ ਉਹਦਾ DNA ਟੈਸਟ ਕਰਵਾਓ ਤੁਸੀਂ ਨਹੀਂ ਦੇਖੋ ਨਾ ਮੇਰੀ ਗੱਲ ਸੁਣੋ ਉਹ ਕਹਿੰਦੇ ਨੇ ਕਿ ਵੀ ਬੱਕਰੇ ਨੂੰ ਫਾਲਟ ਕੋਈ ਨਾ ਹੋਵੇ ਉਹਦਾ ਗੁਰਦਾ ਫੇਲ ਹੋਵੇ ਉਹਦਾ ਕੋਈ ਅੰਦਰ ਪੈਂਡਸ ਦਾ ਪ੍ਰੈਸ਼ਰ ਹੋਣ ਵਾਲਾ ਹੋਵੇ ਉਹ ਅੰਦਰੋਂ ਸਿਹਤਮੰਦ ਨਾ ਹੋਵੇ ਉਹ ਅਸੀਂ ਦੇਖਦੇ ਨਹੀਂ ਉਹਦਾ ਕੀ ਰੌਲਾ ਉਹ ਤਾਂ ਫਿਰ ਤੁਹਾਨੂੰ ਚਾਹੀਦਾ ਵਾ ਕਿ ਤੁਸੀਂ ਉਹਦਾ ਟੈਸਟ ਆਪ ਕਰੋ ਹਰ ਚੀਜ਼ ਚੈੱਕ ਕਰੋ ਉਹਦੀ ਠੀਕ ਹੈ ਨਾ ਹਰ ਚੀਜ਼ ਚੈੱਕ ਕਰੋ ਉਹਨੂੰ ਮਤਲਬ ਅਸੀਂ ਬੱਕਰਾ ਲੈ ਲੈਂਦੇ ਹਾਂ ਅਤੇ ਉਹ ਉਸ ਤੋਂ ਬਾਅਦ ਅਸੀਂ ਚੈੱਕ ਕਰਾਉਂਦੇ ਅਤੇ ਉਹਨੂੰ ਕੋਈ ਬਿਮਾਰੀ ਨਿਕਲ ਆਉਂਦੀ ਤਾਂ ਫਿਰ ਅਸੀਂ ਕਰਾਂਗੇ ਤਾਂ ਕੋਈ ਨਹੀਂ ਖੈਰ ਅੱਜ ਕੱਲ੍ਹ ਤਾਂ ਬਿਮਾਰੀਆਂ ਲਈ ਵੀ ਚੱਲਦੇ ਆ ਕੁਰਬਾਨੀ ਕੀਤੀ ਹਾਂਜੀ ਕੀਤੀ ਕੀ ਬੱਕਰਾ ਆਪ ਕੀਤਾ ਕਸਾਈ ਆਪ ਕੀਤਾ ਤੁਸੀਂ ਆਪ ਕੀਤਾ ਬੰਦੇ ਅਸੀਂ ਕੰਮ ਕੀ ਕਰਦੇ ਤੁਸੀਂ ਕੰਮ ਅਸੀਂ ਸਾਰੇ ਕਰ ਲਈਦੇ ਆ ਨਹੀਂ ਹੈ ਸੁਬਾਹ ਸੁਬਾਹ ਕੂੜਾ ਚੁੱਕਦੇ ਲੋਕ ਘਰਾਂ 'ਚੋਂ ਇਹ ਵੀ ਕਰ ਅਸੀਂ ਚੁੱਕਦੇ ਹਾਂ ਮਸਜਿਦ 'ਚੋਂ ਸੁਬਾਹ ਫਸਟ ਟਾਈਮ ਤੁਸੀਂ ਇਹ ਦੱਸੋ ਨਾ ਤੁਸੀਂ ਕਹਿੰਦੇ ਕੰਮ ਸਾਰੇ ਹੀ ਕਰ ਲਈਦੇ ਨੇ ਮਿਸਤਰੀਆਂ ਵੀ ਕਰ ਲਈਦਾ ਕੱਪੜੇ ਵੀ ਕਰ ਲਈਦਾ ਡਾਠੀ ਦੀ ਵੀ ਕਰ ਲਈਦਾ ਕਸਾਈ ਪੁਣਾ ਵੀ ਕਰ ਲਈਦਾ ਮੋਚੀਆਂ ਵੀ ਕਰ ਲਈਦਾ ਅਸਲ ਜਿਹੜਾ ਤੁਹਾਨੂੰ ਸਹੀ ਕੰਮ ਆਉਂਦਾ ਉਹ ਕੀ ਹੈ ਐਸੇ ਹਮ ਸਾਰੇ ਕੰਮ ਆਉਂਦੇ ਆ ਹੁਣ ਨਵਾਂ ਕੰਮ ਸ਼ੁਰੂ ਕੀਤਾ ਕੱਪੜੇ ਦਾ ਯਾਰ ਅੱਲਾ ਦੇ ਬੰਦੇ ਕਿੰਨੇ ਕੁ ਕੰਮ ਕਰਨੇ ਮਿਸਤਰੀਆਂ ਦਾ ਕੰਮ ਮੇਰੇ ਪਾਸ ਸਿੱਖਿਆ ਡਾਟੀ ਮੇਰੇ ਸਾਥ ਹੈਗਾ 8 ਸਾਲ ਉੱਥੇ ਕੰਮ ਕੀਤਾ ਹੁਣ ਮੈਂ ਇਸ ਟਾਈਮ ਮੱਕੀ ਮਾਰਕੀਟ 'ਚ ਕੰਮ ਸਿੱਖ ਰਿਹਾ ਵਾਂ ਦਿਹਾੜੀ ਕਿਸੇ ਪਾਸੋਂ ਲੱਗੇ ਪਾ ਨਹੀਂ ਈਦ ਦਾ ਦਿਨ ਵੀ ਦਿਹਾੜੀ ਲਾਣੀ ਆ ਅੱਛਾ ਕਹਿੰਦੇ ਬੱਕਰੇ ਨੂੰ ਪਹਿਲੇ ਛੁਰੀਆਂ ਨਜ਼ਰ ਆਉਂਦੀਆਂ ਸਹੀ ਗੱਲ ਨਹੀਂ ਐਵੇਂ ਗੱਲ ਸੁਣਾਉਂਦਾ ਹੀ ਆ ਕਹਿੰਦੇ ਜੇ ਬੱਕਰੇ ਦੇ ਸਾਹਮਣੇ ਛੁਰੀਆਂ ਰੱਖ ਦਿਓ ਤਾਂ ਨਜ਼ਰ ਨਹੀਂ ਆਉਣਗੀਆਂ ਨਹੀਂ ਆਉਂਦੀਆਂ ਜੇ ਅੰਨਾ ਹੁੰਦਾ ਅੰਨਾ ਨਹੀਂ ਉਹ ਪੈਸੇ ਘਬਰਾਇਆ ਹੁੰਦਾ ਵਿਚਾਰਾ ਜੇ ਬੱਕਰੇ ਨੂੰ ਪਤਾ ਲੱਗ ਜਾਏ ਕਿ ਬੰਦੇ ਨੇ ਮੈਨੂੰ ਪਰਸੋਂ ਲਾਲ ਕਰਨਾ ਤਾਂ ਤੁਹਾਨੂੰ ਕੀ ਦਿਲ 'ਚੋਂ ਗਾਲਾਂ ਕੱਢੇ ਉਹ ਸਿੰਘ ਹੀ ਖਬੋਏਗਾ ਸਿੱਧਾ ਅੱਛਾ ਹੋਰ ਤੁਸੀਂ ਕਿਹੜਾ ਕੰਮ ਕਰਦੇ ਹੈ ਜੁੱਤੀਆਂ ਦਾ ਕੰਮ ਨਹੀਂ ਕਰਦੇ ਜੁੱਤੀਆਂ ਦਾ ਆਲਰੇਡੀ ਪੇਸ਼ਾ ਇਸ ਕਿ ਛੱਡ ਦਿੱਤਾ ਯਾਰ ਕਿਹੜਾ ਕੰਮ ਐਸਾ ਜਿਹੜਾ ਤੂੰ ਨਹੀਂ ਕੀਤਾ ਕਿਹੜਾ ਮੈਂ ਤੈਨੂੰ ਕੰਮ ਕਵਾਂ ਹੁਣ ਜਹਾਜ਼ ਚਲਾ ਲੈਣਾ ਤੂੰ ਇਹ ਕੰਮ ਨਹੀਂ ਇਹ ਨਹੀਂ ਕੋ ਜਹਾਜ਼ ਡਿੱਗਿਆ ਹੋਵੇ ਉਹਨੂੰ ਚੁੱਕ ਕੇ ਘਰ ਛੱਡ ਆਉਣਾ ਨਹੀਂ ਇੱਦਾਂ ਦੇ ਕੰਮ ਹੀ ਕਰੀਦੇ ਜ਼ਿਆਦਾ ਨਾ ਕੋਈ ਤਲਕ ਨਹੀਂ ਕੰਮ ਤਲਕ ਕੋਈ ਨਹੀਂ ਅੱਛਾ ਹੋਰ ਕਿਹੜਾ ਮੋਬਾਈਲਾਂ ਦਾ ਕੰਮ ਕਰਦਾ ਮੋਬਾਈਲਾਂ ਦਾ ਕੰਮ ਇਹ 'ਚ ਰਿਸਕ ਨਹੀਂ ਲਿਆ ਰਿਸਕ ਲਿਆ ਇੰਨੀ ਕੋਈ ਸ਼ੌਂਕ ਨਹੀਂ ਮੋਬਾਈਲਾਂ ਦਾ ਬੰਦਾ ਵੈਸੇ ਉੱਦਾਂ ਰਹਿ ਜਾਂਦਾ ਵਾ ਕੁਰਬਾਨੀ ਕੀਤੀ ਯਾਰ ਕੀ ਅਲਹਮਦੁਲਿਲਾ ਜੀ ਆਪਣੀ ਕਿਸੇ ਦੀ ਆਪਣੀ ਆਪ ਕੀਤੀ ਕਸਾਈ ਕੋ ਕਰਾਈ ਆਪ ਹੀ ਕੀਤੀ ਕੀ ਖਾਧਾ ਸਭ ਤੋਂ ਪਹਿਲੇ ਬੱਕਰੇ ਦਾ ਜਦੋਂ ਤੁਸੀਂ ਜ਼ਿਬਾ ਨਹੀਂ ਕੀਤਾ ਹੋਣਾ ਉਦੋਂ ਤੁਸੀਂ ਬਹੁਤ ਬਹੁਤ ਦਿਮਾਗ ਖਾਧਾ ਹੋਣਾ 2-3 ਦਿਨ ਜ਼ਿਬਾ ਕਰਨ ਤੋਂ ਬਾਅਦ ਕੀ ਖਾਧਾ ਗੋਸ਼ਤ ਖਾਧਾ ਕਿਹੜੇ ਹਿੱਸੇ ਦਾ ਗੋਸ਼ਤ ਖਾਧਾ ਜ਼ਬਾਨ ਖਾਧੀ ਡੇਲੇ ਖਾਧੇ ਉਹਦੇ ਕਿ ਸਿੰਘ ਹੀ ਖਾਂਦੇ ਰਹੇ ਉਹਦੇ ਕੋਲ ਖਾਧਾ ਸਿਰ ਖਾਧਾ ਯਾਨੀ ਮਗਜ਼ ਮਗਜ਼ ਸਭ ਤੋਂ ਪਹਿਲੇ ਪਾਵੇ ਅੱਛਾ ਮਾਸ਼ਾਅੱਲਾ ਕੰਮ ਕੀ ਕਰਦੇ ਪ੍ਰਿੰਟਿੰਗ ਦਾ ਕੀ ਪ੍ਰਿੰਟ ਕਰਦੇ ਤੁਸੀਂ ਗਲੀਆਂ ਮੁਹੱਲੇ ਸਾਰੇ ਜੋ ਵੀ ਪ੍ਰਿੰਟ ਕਰਾਉਣਾ ਕਰਦੇ ਪ੍ਰਿੰਟ ਦਾ ਤਾਂ ਕੰਮ ਰਿਹਾ ਹੀ ਨਹੀਂ ਹੁੰਦਾ ਜਦੋਂ ਦੀ ਆ ਨੈੱਟ ਆ ਗਿਆ ਨਹੀਂ ਇਹ ਸ਼ਾਪਰ ਪ੍ਰਿੰਟ ਕਰਦੇ ਸੀ ਅੱਛਾ ਅੱਛਾ ਮਾਸ਼ਾਅੱਲਾ ਚਲੋ ਖੈਰ ਹੁਣ ਇਹ ਦੱਸੋ ਵੀ ਜਦੋਂ ਕੁਰਬਾਨੀ ਕਰੀ ਦੀ ਆ ਸਭ ਤੋਂ ਪਹਿਲੇ ਕੀ ਪੜ੍ਹੀ ਦਾ ਕੀ ਪੜ੍ਹ ਕੇ ਕਰੀ ਦੀ ਪੂਰੀ ਤਕਬੀਰ ਸੁਣਾਉਣੀ ਬਿਸਮਿਲ੍ਲਾ ਅੱਲਾਹੁ ਅਕਬਰ ਬਸ ਕਿੰਨੀ ਵਾਰੀ ਅੱਲਾਹੁ ਅਕਬਰ ਇਹੀ ਤਕਬੀਰ ਪੜ੍ਹੀ ਦੀ ਆ ਸਰ ਬਿਸ
ਹੁਣ ਤੁਹਾਡਾ ਇੱਕ ਗੁਰਦਾ ਖਰਾਬ ਹੋਵੇ ਤੇ ਤੁਹਾਡੇ ਚ ਫਾਲਟ ਨਹੀਂ, ਤੁਹਾਡੇ ਚ ਫਾਲਟ ਹੀ ਹੋਇਆ ਨਾ। ਨਹੀਂ ਭਾਈ ਜੀ, ਸਾਡਾ ਨਹੀਂ ਗੁਰਦਾ ਖਰਾਬ। ਨਹੀਂ ਜੇ ਇੱਕ ਮਿਸਾਲ ਹੋਵੇ ਤੇ ਫਾਲਟ ਨਾ ਹੋਇਆ। ਹਾਂ ਫਿਰ ਤਾਂ ਹੁੰਦਾ ਫਾਲਟ। ਫਿਰ ਸਾਰੇ ਹੀ ਗੱਲ ਮੈਨੂੰ ਦੱਸੋਗੇ ਕਿ ਬੱਕਰੇ ਨੂੰ ਅੰਦਰੋਂ ਹੈਪਾਟਾਈਟਿਸ ਹੋਵੇ? ਉਹ ਤਾਂ ਬਹੁਤ ਹੋ ਜੀ ਫਿਰ। ਨਹੀਂ ਨਹੀਂ, ਉਹਨੂੰ ਤੁਸੀਂ ਹੈਪਾਟਾਈਟਿਸ ਵਾਲੇ ਨੂੰ ਕੁਰਬਾਨ ਕਰ ਦਿਓ, ਜਾਇਦ ਹੋ ਜਾਏਗੀ ਕੁਰਬਾਨੀ? ਨਹੀਂ ਹੋਊਗੀ, ਬਿਮਾਰ ਬੱਕਰੇ ਦੀ ਨਹੀਂ। ਕਿੱਦਾਂ ਪਤਾ ਲੱਗੇਗਾ ਇਹਨੂੰ ਹੈਪਾਟਾਈਟਿਸ ਆ? ਉਹ ਤੁਸੀਂ ਦੱਸਣਾ ਵਾ। ਮੈਂ ਕੀ ਕਹਿੰਦਾ ਨਾਲ, ਮਤਲਬ ਹੈਪਾਟਾਈਟਿਸ ਸੀ ਯਾਰ। ਮੈਂ ਤਾਂ ਤੁਹਾਨੂੰ ਪੁੱਛ ਰਿਹਾ ਨਾ ਆਵਾਮ ਨੂੰ ਕਿ ਲੋਕੀ ਸਿਰਫ ਸਿੰਘ ਵੇਖ ਲਿਆ, ਦੰਦ ਵੇਖ ਲਏ, ਕੰਨ ਵੇਖ ਲਿਆ, ਅੰਦਰੋਂ ਉਹਨੂੰ ਕੈਂਸਰ ਹੋਵੇ, ਉਹ ਪੇਟ ਨੂੰ ਕੰਨ ਲਾ ਕੇ ਵੇਖ ਸਕਦੇ? ਅੱਗੇ ਤਾਂ ਤੁਸੀਂ ਜਦੋਂ ਬੱਕਰਾ ਲੈਣਾ ਨਾ ਸਰ, ਤੁਸੀਂ ਇੱਕ ਅਲਾਈਡ ਹਸਪਤਾਲ ਡਾਕਟਰ ਨਾਲ ਲੈ ਕੇ ਜਾਣਾ, ਨਾਲ ਮਸ਼ੀਨ ਚੁੱਕ ਕੇ ਲੈ ਕੇ ਜਾਣੀ, ਨਾਲ ਉਹ ਲਾਉਣ ਵਾਲਾ ਚੁੱਕ ਕੇ ਲੈ ਕੇ ਜਾਣਾ। ਲੇਡੀਜ਼ ਕਿਹੜਾ ਡਾਕਟਰ ਹੋਵੇ? ਜਿਹੜਾ ਮਰਜ਼ੀ ਡਾਕਟਰ ਹੋਵੇ, ਇੱਕ ਡਾਕਟਰ ਨਾਲ ਲੈ ਕੇ ਜਾਣਾ, ਉਹਨੂੰ ਕਹਿਣਾ ਵੀ ਇਹਨੂੰ ਸਾਰਾ ਚੈੱਕ ਕਰ, ਉਹਨੂੰ ਲੈਬਾਰਟਰੀ ਲੈ ਕੇ ਜਾਓ ਅਤੇ ਸਾਰੇ ਟੈਸਟ ਕਰ, ਬਲੱਡ ਦੇ, ਦੂਜੇ ਦੀ ਜੀ, ਅੱਖਾਂ ਵੀ ਚੈੱਕ ਕਰਨਾ, ਅਦਰ ਕਮਜ਼ੋਰ ਹੋਵੇ ਦੀ। ਆਪਣੇ ਨਹੀਂ ਕਰਾਏ, ਤੂੰ ਬੱਕਰੇ ਦੇ ਕਰਾਈ ਜਾਂਦਾ। ਤੁਹਾਡੀ ਕੁਰਬਾਨੀ ਪਤਾ ਨਹੀਂ ਜਾਇਜ਼ ਹੁੰਦੀ ਕਿ ਨਹੀਂ, ਕਿੱਦਾਂ ਤੁਸੀਂ ਕਰਦੇ? ਨਹੀਂ, ਬੱਕਰੀ ਤਾਂ ਜਾਇਜ਼ ਵਾ ਨਾ। ਜਦੋਂ ਤੁਸੀਂ ਕਰਨੀ ਤਾਂ ਤੁਹਾਡੀ ਕੁਰਬਾਨੀ, ਕਹਿੰਦੇ ਨਹੀਂ ਕੁਰਬਾਨੀ ਕੀਤੀ ਤੂੰ? ਆਹੋ ਕੀਤੀ ਹੁੰਦੀ ਆਪਣੀ ਨਾ। ਹਾਂ ਉਹੀ ਤਾਂ ਮੈਂ ਗੱਲ ਕਰ ਰਿਹਾ, ਕਿਉਂ ਤੁਹਾਡੀ ਸਮਝ ਗੱਲ ਆਈ? ਹਾਂਜੀ, ਕੀ ਕਹਿ ਰਹੇ ਹੋ? ਮੇਰੀ ਨਹੀਂ ਸਮਝ ਆਈ ਜੀ, ਦੱਸੋ। ਮੈਂ ਪੁੱਛ ਰਿਹਾ ਕਿ ਅਸੀਂ ਬੱਕਰੇ ਨੂੰ ਬਾਹਰੋਂ ਸਾਰਾ ਚੈੱਕ ਕਰ ਲਈਦਾ, ਅੰਦਰੋਂ ਉਹਨੂੰ ਕੋਈ ਫਾਲਟ ਹੋਵੇ, ਕੋਈ ਸ਼ੂਗਰ ਹੋਵੇ, ਗੁਰਦਾ ਖਰਾਬ ਹੋਵੇ, ਜਿਗਰ 'ਚ ਪਾਣੀ ਪਿਆ ਹੋਵੇ, ਤੂੰ ਸਿਹਤਮੰਦ ਤਾਂ ਨਾ ਹੋਇਆ? ਨਹੀਂ। ਫਿਰ ਉਹ ਅਸੀਂ ਕਿੱਦਾਂ ਕਰ ਲਈਦਾ? ਉਹ ਕਿਉਂ ਨਹੀਂ ਅਸੀਂ ਦੇਖੀਦਾ? ਉਹ ਅੱਲਾਹ ਦਾ ਕਰਮ ਕਰਦੇ ਹੋ, ਅੱਲਾਹ ਪਾਕ ਆਪੇ ਬਿਹਤਰ ਕਰਦੇ। ਫਿਰ ਦੰਦ ਟੁੱਟਾ ਵੀ ਲੈ ਲਿਆ ਕਰੋ, ਉਹ ਵੀ ਅੱਲਾਹ ਦੀ ਸਪੋਰਟ ਕਰ ਲਿਆ ਕਰੋ। ਨਹੀਂ ਨਹੀਂ, ਉਹ ਤਾਂ ਅੰਦਰੋਂ ਆ ਨਾ, ਇਹ ਤਾਂ ਸਾਹਮਣੇ ਨਜ਼ਰ ਆ। ਖਾਣਾ ਤਾਂ ਤੁਸੀਂ ਅੰਦਰੋਂ ਹੀ ਆ, ਤੁਸੀਂ ਉਹ ਜਿਹੜਾ ਉਹਦਾ ਜਿਗਰ ਖਰਾਬ ਆ, ਉਹ ਤਿੱਲੀ ਖਰਾਬ ਹੋਵੇ, ਉਹ ਤੂੰ ਭੁੰਨ ਕੇ ਖਾ ਲਵੇਂ, ਜਾਂ ਮੈਨੂੰ ਤਾਂ ਲੱਗਦਾ ਤੂੰ ਖਾ ਲਈ ਹੈ। ਬਾਹਰ ਅੱਗੇ ਤੋਂ ਬੱਕਰਾ ਟੈਸਟ ਟੁਸਟ ਕਰਾ ਲੈਣੇ ਨੇ ਉਹਦੇ, ਕੋਈ ਪਤਾ ਕਿ ਬਾਹਰੋਂ ਤਾਂ ਚਲੋ ਠੀਕ ਆ, ਲੱਗ ਗਿਆ ਪਤਾ, ਅੰਦਰੋਂ ਉਹਨੂੰ ਕੋਈ ਮਸਲਾ ਹੈਪਾਟਾਈਟਿਸ ਬੀ ਹੋਵੇ, ਸੀ ਹੋਵੇ, ਉਹਦੇ ਜਿਗਰ 'ਚ ਪਾਣੀ ਪਿਆ ਹੋਵੇ, ਉਹਦਾ ਗੁਰਦਾ ਖਰਾਬ ਹੋਵੇ, ਅਤੇ ਤੁਸੀਂ ਤਾਂ ਉਹ ਨਹੀਂ ਨਾ ਸਿਹਤਮੰਦ ਕੀਤਾ। ਲੀਜੀਏ ਨਾਜ਼ਰੀਨ, ਅੱਜ ਈਦ ਖਤਮ ਹੋ ਗਈ ਔਰ ਈਦ ਕੇ ਬਾਅਦ ਫਿਰ ਸ਼ੁਰੂ ਹੋਗਾ ਇਮਰਾਨ ਖਾਨ ਸਾਹਿਬ ਜੋ ਹਮਾਰੇ ਵਜ਼ੀਰ ਆਜ਼ਮ ਹੈ, ਉਨਕੀ ਕਹੀ ਹੋਈ ਬਾਤੋਂ ਕਾ ਹਕੀਕਤ ਸੇ ਕਿਤਨਾ ਤਾਲੁਕ ਹੈ, ਇਹ ਹਮੇਂ ਦੇਖਣੇ ਕੋ ਮਿਲੇਗਾ ਕਿ ਉਹਨਾਂ ਨੇ ਕਹਾ ਕਾਫੀ ਕੁਛ ਹੀ ਉਹਨਾਂ ਨੇ ਕਹਿਤਾ ਨਾਜ਼ਰੀਨ। ਮੇਰੇ ਹਿਸਾਬ ਨਾਲ ਉਹਨਾਂ ਨੂੰ ਚਾਹੀਦਾ ਸੀ ਕਿ ਥੋੜ੍ਹਾ ਜਿਹਾ ਜ਼ਰਾ ਇੱਕ ਦੋ ਕੰਮ ਕਰ ਦਿੰਦੇ, ਫਿਰ ਅਗਲੇ ਕਹਿੰਦੇ ਉਹ ਤਾਂ ਇਕੱਠੇ ਹੀ ਕਹੀ ਜਾ ਰਹੇ ਸਾਰਾ ਕੁਛ। ਬਹਰਹਾਲ ਦੇਖੋ, ਅੱਲਾਹ ਤਾਲਾ ਉਹਨਾਂ ਨੂੰ ਹਿੰਮਤ ਦੇਵੇ, ਸਾਨੂੰ ਵੀ ਚਾਹੀਦਾ ਸੀ ਉਹਨਾਂ ਦਾ ਸਾਥ ਦੇਈਏ, ਔਰ ਉਹ ਬਾਰ ਬਾਰ ਕਹਿ ਰਹੇ ਨੇ, ਉਹ ਕਹਿ ਰਹੇ ਨੇ ਕਿ ਮੈਨੂੰ ਆਵਾਮ ਦੇ ਸਾਥ ਦੀ ਜ਼ਰੂਰਤ ਆ, ਅਤੇ ਉਹਨਾਂ ਨੇ ਵੀ ਮਰ ਜਾਣਾ, ਅਸੀਂ ਵੀ ਮਰ ਜਾਣਾ, ਫਾਇਦਾ ਹੋਣਾ ਸਾਡੀ ਆਉਣ ਵਾਲੀ ਨਸਲ ਦਾ, ਸਾਡੇ ਜਿਹੜੇ ਬੱਚੇ ਅੱਗੋਂ ਇਸ ਮੁਲਕ ਦੇ, ਜਿਹੜੇ ਜਿੱਦਾਂ ਇਮਰਾਨ ਖਾਨ ਸਾਹਿਬ ਨੇ ਕਿਹਾ ਕਿ ਵੀ ਬਿਮਾਰੀ 45% ਜਿਹੜੇ ਬੱਚੇ ਨੇ ਨਾਜ਼ਰੀਨ, ਉਹਨਾਂ ਨੂੰ ਖੁਰਾਕ ਹੀ ਨਹੀਂ ਸਹੀ ਮਿਲਦੀ ਵਿਚਾਰਿਆਂ ਨੂੰ, ਅਤੇ ਕੱਲ੍ਹ ਦੀ ਤਾਂ ਮੈਨੂੰ ਵੀ ਨਹੀਂ ਮਿਲੀ ਸਹੀ, ਹਾਲਾਂਕਿ ਮਤਲਬ ਕਾਫੀ ਗੋਸ਼ਤ ਆਇਆ ਹਿਸਾਬ ਕਿਤਾਬ, ਲੇਕਿਨ ਉਹ 45% 'ਚ ਮੈਨੂੰ ਵੀ ਤੁਸੀਂ ਗਿਣ ਲਓ ਨਾਲ ਹੀ। ਬਹਰਹਾਲ ਪ੍ਰੋਗਰਾਮ ਦਾ ਵਕਤ ਨਾਜ਼ਰੀਨ ਖਤਮ ਹੋ ਗਿਆ, ਐਂਡ ਫਿਰ ਇਹੀ ਕਿ ਸਾਨੂੰ ਚਾਹੀਦਾ ਕਿ ਈਦ ਖਤਮ ਹੋ ਗਈ, ਕੁਰਬਾਨੀ ਖਤਮ ਹੋ ਗਈ, ਹੁਣ ਅਸੀਂ ਆਪਣੀ ਜਿਹੜੀ ਇੱਕ ਕੁਰਬਾਨੀ ਕਿਸੇ ਆਪਣੀ ਐਵੇਂ ਆਕੜ ਦੀ ਕੁਰਬਾਨੀ, ਐਵੇਂ ਫਲਾਣੀ, ਐਵੇਂ ਆਪਣੀ ਅਨਾ, ਐਵੇਂ ਲੜਾਈਆਂ, ਇਹਨਾਂ ਸਾਰੀਆਂ ਚੀਜ਼ਾਂ ਦੀ ਵੀ ਅਸੀਂ ਕੁਰਬਾਨੀ ਦੇਈਏ, ਅਤੇ ਅਗਲੇ ਪ੍ਰੋਗਰਾਮ 'ਚ ਨਾਜ਼ਰੀਨ ਫਿਰ ਇਨਸ਼ਾਅੱਲਾ ਤਾਲਾ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗਾ, ਇੱਦਾਂ ਦੀਆਂ ਬੌਂਗੀਆਂ ਲੈ ਕੇ ਕਾਫੀ ਸਾਰੀਆਂ, ਟੈਨਸ਼ਨ ਨਹੀਂ ਤੁਸੀਂ ਲੈਣੀ, ਤਦ ਤੱਕ ਲਈਏ ਅੱਲਾਹ ਹਾਫਿਜ਼। ਇੱਕ ਮਿੰਟ, ਆਪਣਾ ਈਦ ਮੁਬਾਰਕ ਇੱਕ ਵਾਰੀ ਫਿਰ। ਵੈਲਕਮ ਬੈਕ ਨਾਜ਼ਰੀਨ, ਪ੍ਰੋਗਰਾਮ 'ਚ ਦੁਬਾਰਾ ਖੁਸ਼ ਆਮਦੀਦ। ਇੱਕ ਵਾਰੀ ਫਿਰ ਤੁਹਾਨੂੰ ਈਦ ਬਹੁਤ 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 ਮੁਬਾਰਕ ਹੋਵੇ ਨਾਜ਼ਰੀਨ, ਖਾਓ ਪੀਓ, ਖੁਸ਼ੀਆਂ ਮਨਾਓ। ਤਬਦੀਲੀ ਆ ਗਈ, ਇਮਰਾਨ ਖਾਨ ਸਾਹਿਬ ਵਜ਼ੀਰ ਆਜ਼ਮ ਬਣ ਗਏ, ਬਹੁਤ ਸੋਹਣਾ ਲੱਗਦਾ ਟੀ ਵੀ 'ਤੇ ਜਦੋਂ ਲਿਖਿਆ ਹੁੰਦਾ ਵਜ਼ੀਰ ਆਜ਼ਮ ਇਮਰਾਨ ਖਾਨ, ਉੱਪਰੋਂ ਖਿਤਾਬ ਐਸਾ, ਉਹ ਚੋਂਦੇ ਤੋਂ ਚੋਂਦਾ ਕਰੀ ਜਾ ਰਹੇ ਨੇ ਨਾਜ਼ਰੀਨ, ਹਰ ਹਫ਼ਤੇ ਬਾਅਦ ਨਵੀਂ ਕਿਸ਼ਤ ਉਹਨਾਂ ਦੇ ਖਿਤਾਬ ਦੀ ਆਉਂਦੀ ਵੀ ਸੁਭਾਨ ਅੱਲਾਹ, ਲੋਕ ਜਿਹੜੇ ਨੇ ਬਹੁਤ ਰਾਜ਼ੀ ਨੇ ਉਹਨਾਂ ਤੋਂ। ਔਰ ਨਾਜ਼ਰੀਨ ਗੱਲ ਇਹ ਹੈ ਕਿ ਉਹਨਾਂ ਨੇ ਕਿੱਦਾਂ ਕੁਰਬਾਨੀ ਕੀਤੀ ਵਜ਼ੀਰ ਆਜ਼ਮ ਬਣਨ ਤੋਂ ਬਾਅਦ, ਕਿੰਨੇ ਕੁ ਉਹਨਾਂ ਨੇ ਬੱਕਰੇ, ਕਿੰਨੇ ਕੁ ਊਂਠ, ਕਿੰਨੀਆਂ ਕੁ ਵਹਿੜੀਆਂ ਉਹਨਾਂ ਨੇ ਕੁਰਬਾਨ ਕੀਤੀਆਂ, ਔਰ ਕਿੱਧਰੋਂ ਕਿੱਧਰੋਂ ਉਹਨਾਂ ਨੂੰ ਗੋਸ਼ਤ ਆਇਆ, ਔਰ ਉਹ ਪਾਕਿਸਤਾਨ ਦੇ ਬਾਰੇ 'ਚ ਮਜ਼ੀਦ ਕੀ ਕਹਿਣਾ ਚਾਹ ਰਹੇ ਨੇ। ਤੁਹਾਨੂੰ ਪਤਾ ਮੇਰੇ ਪ੍ਰੋਗਰਾਮ 'ਚ ਕੋਈ ਵੀ ਸਿਆਸਤਦਾਨ ਜਿਹੜੀ ਗੱਲ ਕਰਦਾ ਨਾ, ਹੋਰ ਕਿਤੇ ਨਹੀਂ ਕਰਦਾ, ਆਓ ਸੁਣਦੇ ਇਮਰਾਨ ਖਾਨ ਸਾਹਿਬ ਪਹਿਲਾ ਵਜ਼ੀਰ ਆਜ਼ਮ ਅਤੇ ਪਹਿਲਾ ਹੀ ਫਾ, ਮੇਰਾ ਮਤਲਬ ਪਹਿਲੀ ਈਦ, ਅਤੇ ਕੀ ਕਹਿਣਾ ਚਾਹ ਰਹੇ ਨੇ ਉਹ ਦੇਖਦੇ ਹਾਂ। ਮੇਰੀ ਤਰਫ ਸੇ ਆਪ ਸਭ ਕੋ ਈਦ ਮੁਬਾਰਕ, ਉਮੀਦ ਹੈ ਸਭ ਨੇ ਰੱਜ ਕੇ ਗੋਸ਼ਤ ਖਾ ਲਿਆ ਹੋਏਗਾ, ਗੋਸ਼ਤ ਤੁਸੀਂ ਜਿਹਨੂੰ ਮਰਜ਼ੀ ਭੇਜੋ, ਮੈਨੂੰ ਉਹਦਾ ਕੋਈ ਇਤਰਾਜ਼ ਨਹੀਂ, ਓਜਰੀ ਗਲੀਆਂ 'ਚ ਨਹੀਂ ਸਿੱਟਣੀ। ਖਾਨ ਸਾਹਿਬ ਮੂੰਹ ਕੈਮਰੇ ਵੱਲ ਜ਼ਰਾ ਕਰੋ। ਮੈਂ ਜਿੱਧਰ ਮਰਜ਼ੀ ਮੂੰਹ ਕਰਾਂ। ਨਹੀਂ ਨਾ, ਇੱਧਰ ਕਰੋ ਜ਼ਰਾ। ਉਹ ਚਾਹੁੰਦਾ ਕਿ ਤੂੰ ਇੱਧਰ, ਤੂੰ ਪਹਿਲੇ ਮੇਰਾ ਮੂੰਹ ਦੱਸ ਕਿੱਧਰ ਕਰਾਂ। ਓਕੇ, ਦੇਖੋ ਨਵਾਜ਼ ਸ਼ਰੀਫ ਨੇ ਇਸ ਮੁਲਕ ਨੂੰ ਉਹ ਕਿਸ ਹਾਲ 'ਚ ਲੈਣ ਦਾ, ਹੁਣ ਗੱਲ ਇਹ ਹੈ ਪਹਿਲੇ ਜੋ ਹੋ ਗਿਆ ਉਹਦੇ 'ਤੇ ਮਿੱਟੀ ਪਾਓ, ਹੁਣ ਖੱਲਾਂ ਤੁਸੀਂ ਸਾਰੀਆਂ
ਯਾਰ ਖੱਲਾਂ ਕਿਤੇ ਮੈਨੂੰ ਇਕੱਠੀਆਂ ਕਰ ਲੈਂਦੇ, ਤੇਰੀ ਮਿਹਰਬਾਨੀ, ਮੈਂ ਮੁਲਕ ਨੂੰ ਸਵਾਰਨਾ, ਮੈਂ ਵਾਅਦਾ ਕੀਤਾ। ਓਕੇ ਜੀ ਓਕੇ ਕਰੋ। ਮੈਂ ਜਿੰਨੇ ਕੁ ਵਾਅਦੇ ਕਰ ਲਏ ਆ ਮੈਨੂੰ ਆਪ ਨੂੰ ਡਰ ਲੱਗਣ ਲੱਗ ਪਿਆ ਯਾਰ। ਸਹੀ ਗੱਲ ਹੈ। ਤੂੰ ਮੈਂ ਕਹਿ ਰਿਹਾ ਜੀ ਕਿ ਖੱਲਾਂ ਜਿਹੜੀਆਂ ਨੇ ਇੱਧਰ ਇੱਧਰ, ਉਹ ਯਾਰ ਕੀ ਤਕਲੀਫ ਆ ਤੈਨੂੰ? ਓਕੇ ਲਓ ਜੀ ਮੁਲਕ ਵਾਸਤੇ ਦੁਆ ਮੰਗ ਲਈਏ। ਓਕੇ ਲੇਕਿਨ ਦੇਖੋ ਤਾਂ ਇੱਧਰ ਨਾ ਯਾਰ, ਨਵਾਂ ਨਵਾਂ ਹਾਲੇ ਮੈਂ ਐਸਾ ਐਸਾ ਸਮਝ ਆ ਜਾਏਗੀ। ਨਹੀਂ ਉੱਤੇ ਹੋ ਕੇ ਬੈਠੋ ਯਾਰ, ਮੈਂ ਕਿੱਦਾਂ ਬਹਿਣਾ ਹੈ? ਥੋੜ੍ਹਾ ਇੱਧਰ ਦਰਾ। ਪਹਿਲੇ ਇੱਧਰ ਸੀ, ਹੁਣ ਯਾਰ ਮੇਰੀ ਗੱਲ ਸੁਣ, ਆਹ ਕੈਮਰਾ ਆਹ ਸੈਂਟਰ 'ਚ ਮੈਂ ਬੈਠਾ ਹੁਣ। ਓਕੇ ਲਓ ਜੀ, ਮੈਨੂੰ ਹੁਣ ਤੱਕ ਜਿਹੜੀਆਂ ਖੱਲਾਂ ਇਕੱਠੀਆਂ ਹੋਈਆਂ ਨੇ। ਹਾਂ ਸਾਹਿਬ ਓਕੇ ਠੀਕ ਹੈ, ਲੇਕਿਨ ਮੂੰਹ ਕੈਮਰੇ ਵੱਲ ਕਰੋ ਨਾ, ਜ਼ਰਾ ਤੇਰਾ ਸਹੀ ਫੇਸ ਆਏਗਾ ਜ਼ਰਾ। ਯਾਰ ਤੂੰ ਚਾਹੁੰਦਾ ਕੀ? ਮੂੰਹ ਇੱਧਰ। ਯਾਰ ਹੁਣ ਆਵਾਜ਼ ਨਾ ਆਵੇ ਤੇਰੀ। ਓਕੇ 19 ਖੱਲਾਂ ਸ਼ਾਹ ਮਹਿਮੂਦ ਕੁਰੈਸ਼ੀ ਸਾਹਿਬ ਨੇ ਭੇਜੀਆਂ। ਜਹਾਂਗੀਰ ਤਰੀਨ ਸਾਹਿਬ ਮਾਸ਼ਾਅੱਲਾ ਜਹਾਜ਼ ਦੇ ਵਿੱਚ ਉਹਨਾਂ ਨੇ ਬਹੁਤ ਖੱਲਾਂ ਇਕੱਠੀਆਂ ਕਰਕੇ ਮੇਰੇ ਬਨੀਗਾਲਾ ਦੀ ਛੱਤ ਦੇ ਉੱਤੇ ਸਿੱਟ ਕੇ ਜਾਂਦੇ ਰਹੇ ਨੇ। ਇੱਧਰ ਇਹ ਦੇਖ ਯਾਰ, ਹੱਥ ਮੂੰਹ ਤੋਂ ਪਰੇ। ਖੁਦਾ ਦਾ ਵਾਸਤਾ ਮੈਨੂੰ ਮਾਫੀ ਦੇ, ਜਾਨ ਛੱਡ ਦੇ। ਖਾਨ ਸਾਹਿਬ ਕਿਹੜਾ ਯਸੂ ਪੰਜੂ ਖੇਡਣ ਲੱਗ ਪਏ? ਬਹੁਤ ਸ਼ੁਕਰੀਆ ਯਾਰ ਤੁਹਾਡਾ। ਨਾਜ਼ਰੀਨ ਵਕਤ ਹੁਆ ਹੈ ਇੱਕ ਅਦਦ ਬ੍ਰੇਕ ਕਾ, ਲੇਕਿਨ ਬ੍ਰੇਕ ਪੇ ਜਾਣੇ ਸੇ ਪਹਿਲੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹ ਰਿਹਾ ਨਾਜ਼ਰੀਨ, ਕਿ ਮੇਰਾ ਐਕਸਪੀਰੀਅੰਸ, ਮੇਰੀ ਨਜ਼ਰ ਨੇ ਜੋ ਦੇਖਿਆ ਉਹ ਇਹ ਹੈ ਕਿ ਕੁਰਬਾਨੀ ਦਾ ਸਵਾਬ ਸਾਡੇ ਨਾਲੋਂ ਜ਼ਿਆਦਾ, ਯਾਨੀ ਜਿਹੜੇ ਮਰਦ ਹਜ਼ਰਾਤ ਜਾਂ ਜਵਾਨ ਜਾਂ ਬਾਲ ਬੱਚਿਆਂ ਵਾਲੇ ਜਿਹੜੇ ਧੋਰਵੇਂ ਖਰਚਦੇ ਨੇ, ਯਾਨੀ ਪੈਸੇ ਖਰਚਦੇ ਨੇ ਕੁਰਬਾਨੀ ਵਾਸਤੇ, ਉਹਨਾਂ ਨਾਲੋਂ ਜ਼ਿਆਦਾ ਬੱਚਿਆਂ ਨੂੰ ਹੁੰਦਾ? ਪੁੱਛੋ ਕਿੱਦਾਂ, ਕਿਉਂਕਿ ਕੁਰਬਾਨੀ ਜਿਹੜਾ ਮਕਸਦ ਆ ਨਾ ਨਾਜ਼ਰੀਨ, ਉਹ ਇਹ ਹੈ ਕਿ ਅਲਾਮੀਆਂ ਨੇ ਕਿਹਾ ਆਪਣੇ ਨਬੀ ਨੂੰ ਕਿ ਆਪਣੇ ਬੇਟੇ ਦੀ ਕੁਰਬਾਨੀ ਦੇ। ਇਹ ਕਿਉਂ ਨਹੀਂ ਕਿਹਾ ਵੀ ਉੱਥੋਂ 50 ਊਂਠ ਲੈ ਕੇ ਕਰ ਦੇ, 100 ਊਂਠ ਲੈ ਕੇ ਕਰ ਦੇ? ਇਹ ਵੀ ਬੜੀ ਇੱਕ ਗੱਲ ਆ ਕਿ ਵੀ 200 ਊਂਠ ਲੈ ਕਰ ਦੇ, ਨਹੀਂ ਆਪਣੇ ਬੇਟੇ ਦੀ ਕੁਰਬਾਨੀ ਦੇ, ਕਿ ਮੇਰੀ ਜ਼ਾਤ ਦੀ ਵਜ੍ਹਾ ਤੋਂ ਮੈਂ ਆਪਣੀ ਮੁਹੱਬਤ, ਮੇਰੀ ਮੁਹੱਬਤ, ਮੈਂ ਦੇਖਾਂ ਕਿ ਤੂੰ ਮੇਰੀ ਮੁਹੱਬਤ 'ਚ ਆਪਣੇ ਬੇਟੇ ਨੂੰ ਵੀ ਜ਼ਿਬਾ ਕਰਨ 'ਤੇ ਆ ਗਿਆ। ਲੇਕਿਨ ਉਹ ਅੱਲਾਹ ਪਾਕ ਦਾ ਇੱਕ ਮਤਲਬ ਸਾਨੂੰ ਸਬਕ ਸੀ, ਸਾਨੂੰ ਕੋਈ ਸਿਖਾਉਣ ਵਾਸਤੇ। ਅਸੀਂ ਅੱਜ ਕੱਲ੍ਹ ਕੀ ਕਰਦੇ ਹਾਂ, ਸਿਰਫ ਫੋਨ ਕਰਦੇ ਹਾਂ ਮੈਨੇਜਰ ਨੂੰ ਕਿ ਯਾਰ 4 ਕੁ ਬੱਕਰੇ ਲੈ ਕੇ ਨਾ ਪਿੰਡ ਛੱਡ ਆ, ਅਤੇ ਈਦ ਵਾਲੇ ਦਿਨ ਸਵੇਰੇ ਸਵੇਰੇ ਲੈ ਆਈ। ਕੋਈ ਪਤਾ ਨਹੀਂ ਮੇਰੇ ਬੱਕਰਿਆਂ ਦਾ ਰੰਗ ਕੀ ਆ, ਮੇਰੇ ਬੱਕਰਿਆਂ ਦਾ ਹੈ ਬਹੁਤ ਜ਼ਿਆਦਾ ਹੋਏਗਾ, ਵਟਸਐਪ 'ਤੇ ਤਸਵੀਰਾਂ ਭੇਜ ਦੇਣਗੇ ਬੱਕਰਿਆਂ ਦੀਆਂ, ਬਸ ਕੋਈ ਮੁਹੱਬਤ ਨਹੀਂ ਬੱਕਰੇ ਜਿਹੜੇ। ਲੇਕਿਨ ਜਿਹੜੇ ਬੱਚੇ ਹੁੰਦੇ ਨੇ, ਜਿਹੜੀ ਮੈਂ ਤੁਹਾਨੂੰ ਗੱਲ ਕੀਤੀ, ਬੱਚੇ ਜਿਹੜੇ ਹੁੰਦੇ ਨੇ ਇਹ ਬੱਕਰਿਆਂ ਨਾਲ ਇੰਨੇ ਇਨਵੋਲਵ ਹੋ ਜਾਂਦੇ ਨੇ ਕਿ ਜਦੋਂ ਬੱਕਰਿਆਂ ਨੂੰ ਅਸੀਂ ਜ਼ਿਬਾ ਕਰਨ ਲੱਗਦੇ ਹਾਂ ਤਾਂ ਪੂਰੇ ਘਰ 'ਚ ਕਿਸੇ ਨੂੰ ਦੁੱਖ ਨਹੀਂ ਹੁੰਦਾ, ਸਿਰਫ ਬੱਚਿਆਂ ਨੂੰ ਦੁੱਖ ਹੁੰਦਾ। ਔਰ ਅਸਲ ਉਹ ਕੁਰਬਾਨੀ ਹੈ ਕਿ ਜਦੋਂ ਤੁਸੀਂ ਕੁਰਬਾਨੀ ਕਰੋ, ਤੁਹਾਡਾ ਜਾਨਵਰ ਨਾਲ ਇੰਨਾ ਕੁ ਪਿਆਰ ਪੈ ਜਾਏ ਕਿ ਤੁਹਾਨੂੰ ਕੁਛ ਲੱਗੇ ਕਿ ਮੈਨੂੰ ਵੀ ਥੋੜ੍ਹੀ ਜਿਹੀ ਫਿਰਨ ਲੱਗੀ ਇਹ ਛੁਰੀ ਵਿੱਚ, ਸਾਰੀ ਉਹਨੂੰ ਨਹੀਂ ਫਿਰਨ ਲੱਗੀ, ਫਿਰ ਮਜ਼ਾ ਨਾਜ਼ਰੀਨ ਕੁਰਬਾਨੀ ਦਾ। ਇਹ ਕੋਈ ਕੁਰਬਾਨੀ ਨਹੀਂ ਕਿ ਮਤਲਬ ਹਾਲੇ ਬੱਕਰਾ ਖੜਾ ਹੁੰਦਾ, ਸਾਡਾ ਹਿਸਾਬ ਇਹ ਆ ਬੱਕਰਾ ਖੜਾ ਹੁੰਦਾ, ਫੜ ਲਾ ਭਾਂਡੇ ਉਹਦੀ ਆਸਤੇ ਤਾਂ ਫੜ ਲਾ ਟੱਪ ਫਲਾਣੇ, ਅਤੇ ਉਹ ਖਲੋਤਾ ਹਾਲੇ, ਯਾਨੀ ਆਲੇ ਦੁਆਲੇ ਭਾਂਡੇ ਪਹਿਲੇ ਖਿਲਾਰ ਲੈਣੇ, ਇਹਦੇ 'ਚ ਦੀ ਆਹ ਚੀਜ਼ ਪਾਉਣੀ, ਇਹਦੇ 'ਚ ਆਹ ਚੀਜ਼ ਪਾਉਣੀ, ਇਹ ਸਿਰੀ ਆਸਤੇ ਇੱਧਰ ਕਰ ਲੈਣਾ, ਪੈਪ ਲਾ ਲੈਣਾ ਪਹਿਲੇ ਹੀ, ਉਹ ਵੇਖ ਰਿਹਾ ਹੁੰਦਾ ਵਿਚਾਰਾ ਕਿ ਕੀ ਕਰਨ ਲੱਗੇ ਨੇ। ਮਤਲਬ ਸਾਡਾ ਇਹ ਹਿਸਾਬ ਆ, ਅਸੀਂ ਸਿਰਫ ਡਾਫਾ ਨਿਜ਼ਾਮ ਜ਼ਿਆਦਾਤਰ ਜਿਹੜਾ ਨਾ ਉਹ ਸ਼ੁਰੂ ਕਰ ਦਿੱਤਾ ਕਿ ਵੀ ਖਾਓ ਫੌਰਨ। ਫਿਰ ਸਾਡਾ ਨਿਜ਼ਾਮ ਇਹ ਆ ਕਿ ਵੀ ਰਾਨਾਂ ਪੂਰੀਆਂ ਪੂਰੀਆਂ, ਜਿੱਧਰ ਕੁੜੀ ਮੰਗੀ ਉੱਧਰ ਰਾਨ, ਜਿੱਧਰ ਮੁੰਡਾ ਮੰਗਿਆ ਜਾਂ ਵਿਆਹ ਉੱਧਰ ਪੂਰੀ ਰਾਨ, ਵੀ ਕੀ ਕਹਿਣਗੇ, ਅਤੇ ਬਾਕੀ ਜਿਹੜਾ ਉਹ ਜਿਹੜਾ ਰਹਿੰਦ ਖੂੰਹਦ ਉਹ ਵਿਚਾਰੇ ਉਹਨਾਂ ਨੂੰ ਚਰਬੀਆਂ ਚੁਰਬੀਆਂ, ਗਰੀਬਾਂ ਮਸਕੀਨਾਂ ਨੂੰ। ਬਹਰਹਾਲ ਬ੍ਰੇਕ ਤੋਂ ਬਾਅਦ ਆ ਕੇ ਮੈਂ ਤੁਹਾਨੂੰ ਮਜ਼ੀਦ ਕੁਛ ਗੱਲਾਂ ਦੱਸਦਾ। ਪ੍ਰੋਡਿਊਸਰ ਮੇਰਾ ਜਿਹੜਾ ਮੈਨੂੰ ਬਹੁਤ ਸਖਤੀ ਨਾਲ ਕਹਿ ਰਿਹਾ ਕਿ ਯਾਰ ਲੈ ਲਾ ਬ੍ਰੇਕ। ویلکم بیک ناظرین، پروگرام میں تمہارا خوش آمدید۔ وقت ہوا ہے ہمارے آؤٹ ڈور سیگمنٹ کا، ایسا مزیدار ناظرین سیگمنٹ آج میں آپ کے لیے لے کے آیا ہوں۔ بھائی سبحان اللہ چس آ جائے گا، تمہیں عید دیا خوشیاں دوبالا ہو جائیں گیا، جڑے تے اندر لنگر جا رہے ہیں نا، بہت تمہیں ٹیسٹ دونا ہو جائے گا وہ۔ آؤ ذرا دیکھ رہے ہیں۔ چلا او یار، میں او اگے تور تو پیسے دے دوں گا، نہیں میں ادھر نہیں لانے، چلا تو یار میں پیسے دے دوں گا، وہ ادھا تھوڑا ہوندا۔ ٹھہر ایک منٹ، ٹھہر ਬੰਦਾ ਇਹਦੇ ਕੋਲ ਮੈਂ ਲੈਣਾ 30,000 ਰੁਪਇਆ, ਇੱਕ ਸਾਲ ਹੋ ਗਿਆ, ਅਤੇ ਇਹ ਸਿਰਫ ਮੈਨੂੰ ਕਹਿੰਦਾ ਜੀ ਕਿ ਮੇਰੇ ਕੋਲ ਕੁਰਬਾਨੀ, ਮੈਂ ਕਰ ਸਕਦਾ ਕੁਰਬਾਨੀ ਕਰਾ ਲਓ, ਉਹ 'ਚ ਪੈਸੇ ਕਟਾ ਲਓ, ਅਤੇ ਮੈਂ ਕੁਰਬਾਨੀ ਇਹਦੇ ਪੈਸਿਆਂ ਦੀ ਲੈਣੀ, ਯਾਨੀ ਕਿ ਜਿਹੜਾ ਇਹਨੇ 30 ਦੇਣਾ, ਹੁਣ ਇਹ 30 ਮੈਨੂੰ ਦੇਗਾ, ਮੈਂ ਕੁਰਬਾਨੀ ਲੈ ਕੇ ਫਿਰ ਇਹਦੇ ਕੋਲ ਕਰਾਵਾਂ, ਇੱਦਾਂ ਹੋ ਸਕਦਾ? ਨਹੀਂ ਨਾ ਹੋ ਸਕਦਾ। ਇਹ ਭੈਣ ਹੁਣੀ ਕੁਰਬਾਨੀ ਕਰਨਗੇ ਤੁਹਾਡੀ ਵੈੜੀ ਯਾਰ, ਆ ਛੱਡ ਕੇ ਇੱਥੋਂ ਗੱਲ ਕਰ ਲਾ ਜਿਹੜੀ ਕੋਈ ਦੱਸਣੀ, ਅਤੇ ਇਹਦੇ ਪੈਸੇ ਤੁਸੀਂ ਕੁਰਬਾਨੀ ਦੇ ਮੈਨੂੰ ਦੇ ਦੇਣੇ ਨੇ ਬਸ। ਭਾਈਆਂ ਜਿਹੜਾ ਸਾਡਾ ਵੈੜਾ ਬਣ ਹੈ, ਇਹ ਸਾਡੀ ਗੱਲ ਹੋਈ ਸੀ, 5.5 ਸਾਲ ਬਾਅਦ ਕਸਾਈ ਆਉਂਦੇ ਆ, ਉਹੀ ਕਰਕੇ ਜਾਂਦੇ, ਵੱਡੇ ਆਗੂ ਨੇ ਗੱਲ ਕੀਤੀ ਹੋਈ। ਭਾਈ ਗੱਲ ਕੀਤੀ ਵੱਡੇ ਆਗੂ ਨੇ,
ਤੇ ਵੱਡਾ ਭਰਾ ਕਰ ਰਿਹਾ ਤਾਂ ਕੋਈ ਏਡਾ ਫਰਕ ਨਹੀਂ ਹੁੰਦਾ। ਨਹੀਂ ਭਾਜੀ ਨੇ ਏਦਾਂ ਨਹੀਂ ਨਾ। ਆਹੋ ਤੁਸੀਂ ਬੜਾ ਸਾਲ ਨਾਲ ਗੱਲ ਕੀਤੀ ਹੈ, ਕਿਹੜਾ ਪੀਰਾਂ ਨੇ ਕਿਹਾ ਤੁਹਾਨੂੰ ਵੀ ਤੁਸੀਂ ਵੀ ਸਾਲ ਬਾਅਦ ਉਸੇ ਕਸਾਈ ਨੇ ਆਉਣਾ? ਯਾਰ ਮੇਰਾ ਤੂੰ ਬਿਸਮਿਲਾ ਯਾਰ ਮੇਰੇ ਪੈਸੇ ਕਿੱਧਰ? ਬਿਸਮਿਲਾ ਪੜੋ, ਅੱਲਾ ਖੈਰ ਕਰੇ, ਕੀ ਹੋ ਗਿਆ ਭਾਜੀ ਤੁਹਾਨੂੰ? ਯਾਰ ਤੂੰ ਘਰ ਅੱਗੇ ਹੋ ਕਿ ਤੈਨੂੰ ਮੈਂ ਕਹਿਣ ਅਨਫੜ ਪੈਣਾ ਦੀ ਖੋਲੋ ਰੱਸੀ। ਉਹ ਯਾਰ ਤੂੰ ਅੱਛਾ ਤੁਸੀਂ ਪੈਸੇ ਕਿੰਨੇ ਦੇਣੇ ਸੀ ਉਹਨੂੰ ਸੁਬਾਹ? ਭਾਜੀ ਅਸੀਂ ਉਹਨੂੰ ਦੇਣਾ ਸੀ 8000 ਰੁਪਇਆ। 8000 ਜਿੰਨਾ ਬੜਾ ਉਹਨੇ ਕੀ ਮਤਲਬ ਅੱਧਾ ਕਰਕੇ ਜਾਣਾ? ਜਵਾਂ 8000 ਲੈ ਗਿਆ ਨਾ, ਉਹ 8 ਹੋਰ ਦੇਣਾ ਸੀ, 16000 ਦੇਣਾ। 16000 ਰੁਪਏ ਦੇਣਾ ਤੁਸੀਂ ਇਹਨੂੰ? 5-14 ਦੇ ਦੇਣਾ, 14 ਦੇ ਦੇਣਾ, ਬਾਕੀ 16 ਰਹਿ। ਪੂਰਾ ਕਸਾਈ ਆ ਤੂੰ, ਹਜ਼ਾਰ ਦਿਖਾ ਆਪਣੇ ਘਰ। ਇਹ ਦੇਖੋ ਭਾਈ ਨੂੰ ਯਾਰ, ਤੁਹਾਨੂੰ ਕੋਈ ਭੁਲੇਖਾ ਵਾ ਵੀ ਜੱਦੀ ਪੁਸ਼ਤੀ ਕਸਾਈ ਆ ਅਸੀਂ? ਗੋਗਾ ਕਸਾਈ ਜਿੱਥੋਂ ਮਰਜ਼ੀ ਪੁੱਛ ਲੈਣਾ ਤੁਸੀਂ, ਹਾਂਜੀ ਸਮਝਦੇ ਹੋ ਨਾ? ਛੁਰੀ ਕੱਢ ਇੱਕ ਮਰੇ, ਢਿੱਲਾ ਹੋਇਆ ਵਿਹੜਾ ਜਿਹੜਾ ਕਸਣ ਆ ਗਿਆ ਤੈਨੂੰ ਮੈਂ ਵਿੱਚ ਪਾਇਆ ਤੂੰ ਯਾਰ, ਤੂੰ ਗੱਲ ਨੂੰ ਨਹੀਂ ਛੁਰੀ ਕੱਢ ਤੈਨੂੰ ਮੈਂ ਕਹਿੰਦੇ ਆ, ਇਹਨੂੰ ਕਾਹਤੋਂ ਕੱਸ ਲੈ ਯਾਰ? ਇਹ ਜਦੋਂ ਮੈਂ ਇਹਨੂੰ ਕੱਸ ਐਸਾ ਦੇਣਾ ਵਾ ਵੀ ਇਹਨੇ ਇੱਕ ਜਗ੍ਹਾ ਖਲੋ ਜਾਣਾ ਤੇ ਮੈਨੂੰ ਹਿੱਲ ਕੇ ਵਿਖਾਵੇ ਵੀ ਕਿੱਦਾਂ ਹਿੱਲਦਾ ਭਾਣ। ਮੈਂ ਕਸਾਈ ਲੈ ਕੇ ਆਇਆ ਯਾਰ, ਇਹਦਾ ਮੂੰਹ ਦੇਖੋ, ਮੈਨੂੰ ਹਾਸਾ ਆ ਜਾਂਦਾ। ਇਹ ਕਿੱਧਰ ਕੱਸ ਕੀ ਮਤਲਬ ਕੀ ਗੱਲ ਹੈ? ਇਹ ਕੀ ਹੈ, ਕੋਈ ਟੈਂਕੀ ਚੋਣ ਦੇ ਉਹਨਾਂ ਦੀ ਜਿਹੜੀ ਤੂੰ ਕਸਣ ਆ ਗਿਆ ਇਹਨੂੰ ਵਿੱਚ ਰੱਖ, ਛੁਰੀ ਕੱਢ ਯਾਰ। ਮੈਨੂੰ ਗੁੱਸਾ ਨਾ ਚੜਾ, ਮੈਂ ਤੈਨੂੰ ਕਹਿ ਤਾ ਤੇ ਇਹਨੂੰ ਵਿਹੜਾ ਕਰ ਭਾਣ। ਤੁਸੀਂ ਤੁਹਾਡੇ ਘਰ ਜਿਹੜੇ ਉਹ ਵੱਡੇ ਅੱਬੂ ਹੈ ਨੇ ਭਾਣ? ਵੱਡੇ ਅੱਬੂ ਤੇ ਯਾਦ ਨੇ, ਜਿੱਦਾਂ ਤੁਹਾਡਾ ਮਾਸ਼ਾਅੱਲਾ ਉਹਨੇ ਪੈਂਟ ਸ਼ਰਟ ਪਾਈ ਆ, ਬੈਗ ਫੜਿਆ। ਇਹਨੇ ਕਸਾਈ ਨਹੀਂ ਹੈਗਾ ਮਤਲਬ ਕਰ ਲੈਂਦਾ ਕੁਰਬਾਨੀ, ਉਹਨੇ ਸਿਰਫ ਮੇਰੇ ਪੈਸੇ ਲਾਉਣੇ ਨੇ। ਕੁਰਬਾਨੀ ਤੁਸੀਂ ਕਰਵਾ ਲਓ, ਪਤਾ ਕੀ ਗੱਲ ਆ ਕਿ ਤੁਸੀਂ ਇਹਦੀ ਹਾਮੀ ਭਰੋਗੇ, ਮੇਰੇ ਪੈਸੇ ਲੱਥ ਜਾਣਗੇ ਤੇ ਇਹ ਬੇਫਿਕਰ ਹੋ ਜਾਓ ਤੁਸੀਂ ਵੀ ਕੁਰਬਾਨੀ ਕਰਨੀ ਨਹੀਂ ਆਉਂਦੀ। ਅਸੀਂ 20 ਸਾਲ ਹੋ ਗਏ ਮੈਨੂੰ ਇਸੇ ਕੰਮ ਦੇ ਵਿੱਚ, ਲੋਕਾਂ ਕੋਲ ਪੈਸੇ ਲੈ ਕੇ ਦੇਣੇ ਨਹੀਂ ਮੁੜ ਕੇ ਇਸ ਕੰਮ 'ਚ, ਮੇਰੇ ਪੈਸੇ ਕੱਢ ਤੇ ਪਾਇਨ ਨੂੰ ਮੇਰੇ ਖਿਆਲ 20 ਸਾਲ ਇੱਦਾਂ ਕਰਜ਼ੇ ਲਾਉਂਦੇ ਨਹੀਂ ਹੋ ਗਏ, ਇਹ ਕਾਫੀ ਸੜਿਆ ਲਿਖਿਆ ਮੈਨੂੰ ਲੱਗਦਾ ਕਸਾਈ। ਪਾਇਨ ਇੱਧਰ ਜ਼ਰਾ ਯਾਰ ਕੈਮਰਾ ਮਾਰੋ, ਮਾਸ਼ਾਅੱਲਾ ਪਹਿਲੇ ਤੇ ਇਹਦੀ ਖੂਬਸੂਰਤੀ, ਮਾਸ਼ਾਅੱਲਾ ਅੱਲਾ ਪਾਕ ਨਜ਼ਰੇ ਬੱਦ ਤੋਂ ਬਚਾਏ। ਉਹ ਯਾਰ ਇੱਦਾਂ ਦੇ ਡੰਗਰ ਤੇ ਮੈਂ 1 ਮਿੰਟ 'ਚ ਕਰ ਦੇਣਾ, 1 ਮਿੰਟ ਦੇ ਵਿੱਚ ਸਮਝ ਲੈਣਾ ਮੈਂ ਇਕੱਲਾ ਹੀ। ਇੱਦਾਂ ਦੇ ਡੰਗਰਾਂ ਕੋ ਮੈਂ 1 ਮਿੰਟ 'ਚ ਪੈਸੇ ਕਢਾ ਲੈਣਾ, ਇਹਨੂੰ ਅੱਗੇ ਕਰ ਤੂੰ ਇਹਨੂੰ। ਪਾਇਨ ਤੁਸੀਂ ਸਾਈਡ ਤੋਂ ਜੇ ਤੁਹਾਡਾ ਵਿਹੜਾ ਬਿਲਕੁਲ ਸਹੀ ਹੋਏ ਮੈਂ ਕਰ 1 ਮਿੰਟ ਕਮਾਲ ਯਾਰ, ਦੇਖੋਗੇ ਮੈਂ ਹੁਣੇ ਕਰ ਦਿੰਦਾ। ਇਹ ਗਵਾਚ ਗਿਆ, ਨੇਲ ਕਟਰ ਲੱਭਣ ਨੇ ਆ ਮਰੇ, ਉਹਦਾ ਛੁਰੀ ਕੱਢ। ਨੇਲ ਕਟਰ ਨੇ ਵਿਹੜੇ ਦੇ ਨੌ ਲਾਉਣੇ ਪਾਇਨ, ਉਹੀ ਗੱਲਾਂ। ਮੈਂ ਬੱਕਰਾ ਕਰ ਲੈਣਾ, ਮੈਂ ਵਿਹੜਾ ਕਰ ਲੈਣਾ, ਮੈਂ ਨਾ ਇਹ ਆਪਣੇ ਸਕੀਮ ਨਾਲ ਆਪਣੇ ਹਿਸਾਬ ਨਾਲ ਕਰਦਾ। ਕਰੋ ਕਟੋ ਕੀ ਆਪਣੇ ਹਲੋ, ਲੱਖ ਲਾਣਤ ਤੇਰੇ ਤੇ। ਇਹ ਫੜੋ ਜਨਾਬ, ਇਹਦਾ ਕੀ ਤਲਕਾ? ਠਹਿਰ ਜਾ ਇੱਕ ਮਿੰਟ, ਇਹ ਕਰਨ ਲੱਗੇ 1 ਮਿੰਟ, ਕੀ ਕਰਨ ਲੱਗੇ ਜੇ? ਮੈਂ ਜਿਹੜਾ ਵਿਹੜਾ ਕਰਦਾ ਨਾ ਉਹ ਮੈਂ ਸਕੇਅਰ ਫਿੱਟ ਦੇ ਹਿਸਾਬ ਨਾਲ ਪੈਸੇ ਲੈਣੇ। ਚਲੋ ਪੈਣ ਕਰ ਲੈਂਦੇ 1 ਮਿੰਟ, ਸਕੇਅਰ ਫਿੱਟ ਦੇ ਹਿਸਾਬ ਨਾਲ ਕੋਈ ਚਿਪਸ ਲਵਾਈ ਆ ਤੂੰ? ਕਿਹੜਾ ਪੱਥਰ ਲਵਾ ਲਿਆ ਦੇਖੋ, ਦੇਖੋ ਤੇ ਸਕੇਅਰ ਫਿੱਟ ਦੇ ਹਿਸਾਬ ਨਾਲ ਉਧਰੋਂ ਫੜੋ ਭਾਈ, ਤੁਸੀਂ ਮਾਲਕ ਹੋ ਨਾ? ਤਾਰ ਥੱਲੇ ਤੁਹਾਡੀ ਮਿਹਰਬਾਨੀ, ਕੰਮ ਕਰਾਉਂਦੇ ਯਾਰ ਤੁਸੀਂ ਨਹੀਂ। ਇਹ ਲਓ ਜੀ, ਕਿੰਨਾ? 60 ਇੰਚ ਆ ਭਾਈ, 76 60 ਦੇ ਹਿਸਾਬ ਨਾਲ ਤੁਹਾਡਾ ਬਣ ਗਿਆ 8×16 ਤੇ 9×31 ਤੁਹਾਡਾ ਬਣ ਗਿਆ, ਅੱਲਾ ਭਲਾ ਕਰੇ। ਉਹਨਾਂ ਦਾ ਪਤਾ ਨਹੀਂ ਕਿੰਨਾ ਬਣ ਗਿਆ, ਮੇਰਾ ਸਾਲ ਹੋ ਗਿਆ 30 ਬਣਿਆ, ਮੈਨੂੰ ਉਹ ਦੇ ਯਾਰ, ਉਹ ਮੇਰੇ ਕੋਲੋਂ ਕਰਵਾ ਲੈਣ ਕੁਰਬਾਨ। ਤੂੰ ਕਰ ਯਾਰ ਬਿਸਮਿਲਾ ਪੜ ਯਾਰ, ਭਾਇਨ ਕਿੱਧਰ ਕਰ ਯਾਰ? ਉਹ ਭਾਇਨ ਕਰਨ ਤੇ ਦਿਓ ਨਾ, ਉਹ ਤੁਸੀਂ 2000 ਕੱਟ ਦੇ ਦੇਣਾ, ਤੁਸੀਂ 2000 ਕੱਟ ਦੇ ਦੇ ਭਾਇਨ, ਮੈਂ ਸਾਰੀ ਕੱਟ ਦੇ ਦੇਣੇ ਤੁਹਾਨੂੰ, ਮੈਂ ਹੁਣੇ ਕਰ ਦੇਣਾ। ਓ ਯਾਰ ਲੈ, ਅੱਲਾ ਖੈਰ ਕਰੇ, ਕਿਹੜੀ ਤੇਰੇ ਕੋਲ ਰੋੜੀ ਕਟਾਉਣੀ ਆ ਯਾਰ? ਲਾਣਾ ਤੇਰੇ ਤੇ, ਇਹਨਾਂ ਕੀ ਕਰਨ ਲੱਗਾ? ਮੈਂ ਕਹਿੰਦਾ ਵੀ ਇਹ ਮੈਂ ਸਿੰਘ ਠੋਕ ਕੇ ਦੇਖਣੇ ਆ ਵੀ ਇਹ ਹੈ ਉਸ ਮਸਲਾ ਮਸਾਇਲ ਤਾਂ ਨਹੀਂ ਦੇਖਣਾ, ਸਿੰਘ ਹੋਣ ਢਿੱਲੇ ਤੇ ਕੁਰਬਾਨੀ ਨਹੀਂ ਹੁੰਦੀ, ਜਿੱਦਾਂ ਕੰਨ ਟੁੱਕਿਆ ਹੋਵੇ ਤੇ ਆਉਰੇ ਫੜਾ ਛੁਰੀ ਕੱਢਣਾ, ਲਾਲ ਕਾਹਦੇ ਨਾਲ ਕਰਨਾ ਉਹਨੂੰ ਯਾਰ? ਹਲਾਲ ਮੈਂ ਕਾਹਦੇ ਨਾਲ ਕਰਨਾ ਉਹਨੂੰ? ਉੱਤੋਂ ਧੱਕਾ ਦੇ ਦੇ ਲਿਜਾ ਕੇ ਉੱਤੋਂ, ਅਜੀਬ ਗੱਲ ਕਰਨੇ ਆ, ਗੱਡੀ ਵੜ ਕੇ ਮਾਰ ਦੇ ਉਹਨੂੰ ਯਾਰ। ਇਹ ਮੇਰੇ 'ਤੇ ਤੁਸੀਂ ਸੁੱਟੋ ਨਾ ਵੀ ਮੈਂ ਕਰਕੇ, ਮੈਂ ਮੇਰਾ ਐਡਾ ਨਾਮ ਆ ਗੋਗਾ ਕਸਾਈ ਮਸ਼ਹੂਰ ਆ, ਮੈਂ ਕਰੂੰਗਾ ਇਹਨਾਂ ਨੂੰ। ਤੇਰਾ ਐਡਾ ਨਾਮ ਆ ਤੇ 30000 ਰੁਪਈਆ ਨਹੀਂ ਦਿੱਤਾ ਜਾਂਦੇ ਯਾਰ? 30000 ਰੁਪਈਆ ਮੇਰੇ ਕੋਲ ਕਰਾਉਣ, ਮੈਂ ਕਿਹਾ ਵੀ ਪਾਇਨ ਚਲੋ ਜ਼ਰੂਰ ਚੱਲ ਕਰ ਬਿਸਮਿਲਾ ਪੜ ਕੇ। ਪਾਇਨ ਕਿੱਥੇ ਇਹਨਾਂ ਕੋਲ? ਉਹ ਪਾਇਨ 1 ਮਿੰਟ, ਪਾਇਨ ਖਰਾਬ ਕੀ ਕਰਾਉਣਾ ਮਤਲਬ ਉਹਨੂੰ ਚਰਸ ਤੇ ਲਾ ਦੇਣਾ ਉਹਨੂੰ ਨੇ, ਠਹਿਰੋ 1 ਮਿੰਟ ਚੱਲ, ਨਹੀਂ ਖਰਾਬ ਕੀ ਕਰਾਉਣਾ ਉਹਨੂੰ, ਗੰਦੀ ਫਿਲਮ ਹੋਣ ਲੱਗਾ ਉਹਨੂੰ, ਠਹਿਰੋ ਚੱਲ। ਯਾਰ ਤੁਸੀਂ ਨਾ ਅਗਲੇ ਨੂੰ ਐਂ ਸਮਝਦੇ ਹੋ ਵੀ ਜਿਵੇਂ ਨਾ, ਮੈਂ ਪਿਛਲੇ ਨੂੰ ਵੀ ਐਂ ਹੀ ਸਮਝਦਾ, ਚੱਲ ਕਰ ਛੇਤੀ ਕਰ ਯਾਰ, ਮੇਰੇ ਪੈਸੇ ਦੇ, ਮੈਂ ਸਵੇਰੇ ਆਪਣੀ ਕੁਰਬਾਨੀ ਲੈ ਕੇ ਯਾਰ ਮੈਂ ਦੇ ਦਾਂਗਾ, ਇਦਾਂ ਨਹੀਂ ਕਰੀਦੀ ਕਿਸੇ ਦੇ ਬੰਦਿਆਂ ਦੇ ਵਿੱਚ ਨਾ, ਉਹ ਵੀ ਅੱਧਾ ਘੰਟਾ ਕਿਹਾ ਵਾ ਵੀ ਮੈਂ ਤੈਨੂੰ ਦੇ ਦਾਂਗਾ ਪੈਸੇ ਯਾਰ, ਉਹ 1000 ਰੁਪਈਆ ਮੇਰੇ ਕੋਲ ਮਹੀਨੇ ਦਾ ਲਈ ਆ,
ਉਹ ਤੈਨੂੰ ਦੇਖ ਲਾ ਉਹਨੇ ਮੈਨੂੰ ਚੁੱਕ ਦੇਣਾ ਵਾ ਜਿੱਦਾਂ ਦਾ ਉਹਦਾ ਸਾਹ 1000 ਰੁਪਈਆ ਮਹੀਨੇ ਦਾ ਪਾਇਆ ਨੇ ਕਿੰਨੇ ਮਹੀਨੇ 30 ਮਹੀਨੇ ਬਣ ਗਏ ਹਾਂਜੀ 30 ਮਹੀਨੇ 2.5 ਸਾਲ ਹਾਂ 2.5 ਨਹੀਂ ਤੂੰ ਵੈੜਾ ਹੀ ਕਰ ਚੱਲ ਚੱਲ ਵੈੜਾ ਕਰ ਕਰ ਆ ਲਾ ਪੈਣਾ ਬਿਸਮਿਲਾ ਬਣੋ ਆਹ ਲਾਓ ਆ ਤੁਸੀਂ ਸਵੇਰੇ ਕਰਾਉਣਾ ਨਹੀਂ ਸਵੇਰੇ ਤਾਂ ਕਰਾਉਣਾ ਹੀ ਕਰਾਉਣਾ ਭਾਅ ਜੀ ਹੁਣ ਤਾਂ ਹਲੇ 2-4 ਬੱਕਰੇ ਕਰਕੇ ਉਹਨਾਂ ਦਾ ਗੋਸ਼ਤ ਸਾਂਭ ਕੇ ਸਾਰਾ ਗੰਦ ਸਾਂਭ ਕੇ ਆਏ ਹੁਣ ਫਿਰ ਰਾਤ ਨੂੰ ਇਹਨਾਂ ਕੋਲ ਕਰਾ ਲਈਏ ਸਵੇਰੇ 4-5-6 ਤਾਂ ਘੰਟੇ ਰਹਿ ਗਏ ਕਰਾਉਣਾ ਹੀ ਆ ਨਾ ਸਵੇਰੇ ਆਉਣ ਵਾਲੇ ਕਿੰਨੀ ਦੇਰ ਨੂੰ ਯਾਰ ਜਿੰਨੀ ਦੇਰ ਨੂੰ ਮੈਂ ਕਹਿ ਰਿਹਾ ਤੂੰ ਚਾਹੀਦਾ ਹੀ ਛੁਰੀ ਫੇਰ ਦਿੰਦਾ ਉਹਨੂੰ ਮੈਂ ਹੁਣੇ ਛੁਰੀ ਮੈਂ ਛੁਰੀ ਫੇਰ ਦਿੰਦਾ ਭਾਅ ਜੀ ਇਹ ਕੀ ਉਹ ਭਾਅ ਜੀ ਇਹ ਕੀ ਮਤਲਬ ਇਹਨਾਂ ਕੀ ਕਰੇਗਾ ਮੈਂ ਦੇਖਦਾ ਵੀ ਅਰਥ ਤੇ ਨਹੀਂ ਹੋਇਆ ਉਹ ਯਾਰ ਓਏ ਉਹ ਵੇਖ ਰਿਹਾ ਕਿੱਦਾਂ ਮਾਸੂਮ ਤੇਰੇ ਵੱਲ ਵੇਖ ਰਿਹਾ ਇਹਨਾਂ ਨਹੀਂ ਤੜਪਾਈਦਾ ਹੁੰਦਾ ਉਹਨੂੰ ਚੱਲ ਅੱਗੇ ਉਹ ਐਡਾ ਇਲੈਕਟ੍ਰੋਨਿਕ ਕਸਾਈ ਲਾਇਆ ਤੁਸੀਂ ਯਾਰ ਕੈਮਰੇ ਦੇਖੋ ਸਾਹਮਣੇ ਲੱਗੇ ਨੇ ਲੱਗੇ ਪਾਣ ਕਸਾਈ ਉੱਧਰ ਲੱਗਾ ਇਹਨੇ ਨਹੀਂ ਲੱਗਦਾ ਇਹਨੇ ਕਰਾਉਣਾ ਨਹੀਂ ਨਹੀਂ ਤੇਰੇ ਕੋਲ ਬਿਲਕੁਲ ਨਹੀਂ ਕਰਾਉਣਾ ਮੈਂ 30 ਲੈਣਾ ਵਾ ਮੈਨੂੰ ਜਿੱਦਾਂ ਮਰਜ਼ੀ ਕਰ ਇਹਨੂੰ ਕਰ ਨਾ ਕਰ ਮੈਨੂੰ ਦੱਸ ਦੱਸ 30,000 ਰੁਪਏ ਦੇ ਭਾਜੀ ਔਖਾ ਕੰਮ ਹੋ ਜਾਣਾ ਵਾ 2000 ਰੁਪਈਆ ਮਹੀਨਾ ਕਰ ਤੂੰ ਕੱਲਾ ਕਰ ਲੇਗਾ ਨਾ ਮੈਂ ਕੱਲੇ ਨਹੀਂ ਕਰਨਾ ਵਾ ਇਹਨੂੰ ਮੈਂ ਬੇਹੋਸ਼ ਕਰਨਾ ਇਹਨੇ ਮੇਰੇ ਵੱਲ ਵੇਖਣਾ ਵਾ ਤੇ ਇਹਨੇ ਆਪ ਹੀ ਡਿੱਗ ਪੈਣਾ ਬੇਹੋਸ਼ ਕੀ ਕਰਨਾ ਉਹਦਾ ਮਤਲਬ ਕਿ ਤੇ ਇਹਨੇ ਚੰਗੀ ਤਰ੍ਹਾਂ ਮੈਨੂੰ ਵੇਖ ਅਪੈਂਡਿਕਸ ਦਾ ਆਪਰੇਸ਼ਨ ਉਹਦਾ ਬੇਹੋਸ਼ ਕੀ ਕਰਨਾ ਤੂੰ ਉਹਨੂੰ ਛੁਰੀ ਫੇਰ ਟਰੈਕ ਅੱਗੇ ਹੋ ਕੇ ਛੁਰੀ ਤਾਂ ਕੱਢਣ ਨਹੀਂ ਦਿਆ ਤੂੰ ਉਹ ਪਾਣ ਲੈ ਦੱਸ ਵੀ ਉਹਦੇ ਮਤਲਬ ਪੇਚ ਢਿੱਲੇ ਆ ਭਾਈ ਤੂੰ ਪੇਚ ਕਸ ਕੱਢ ਲਿਆ ਕਿਹੜਾ ਕਸਾਈਆਂ ਯਾਰ ਤੂੰ ਭਾਈ ਜਾਨੀ ਤੁਸੀਂ ਕਿੱਥੋਂ ਇਹਨੂੰ ਲੈ ਆਇਆ ਪਾਣ ਮੈਂ 30,000 ਰੁਪਇਆ ਲੈਣਾ ਤੁਸੀਂ ਤੁਸੀਂ ਚਲੋ 12,000 ਦਿਓ ਛੱਡੋ ਤੁਸੀਂ 16 ਦੇਣਾ ਨਾ ਤੁਸੀਂ 12 ਦਿਓ ਇਹਨੂੰ ਤਾਂ ਮੈਂ 16 ਬਿਲਕੁਲ ਟਕਾ ਨਹੀਂ ਸੀ ਦੇਣਾ ਭਾਣ ਜਿੱਦਾਂ ਦਾ ਕਸਾਈ ਆ ਪਹਿਲਾਂ ਦੀ ਗੱਲ ਮੰਨ ਲਓ ਇੱਥੇ ਹੀ ਖਲੋਤਾ ਤੂੰ ਅੱਗੇ ਹੋ ਕੇ ਉਹਨੂੰ ਛੁਰੀ ਫੇਰ ਇੱਥੇ ਖਲੋ ਮੇਰਾ ਭਾਈ ਇੱਥੇ ਖਲੋ ਇੱਥੇ ਖਲੋ ਪਾਣ ਇੱਕ ਮਿੰਟ ਠਹਿਰਾਉਣਾ ਇੱਥੇ ਖਲੋ ਪਾਣ ਇੱਕ ਮਿੰਟ ਠਹਿਰੋ ਤੁਸੀਂ ਟਰਾਈ ਤੇ ਕਰਾਉਂਦੇ ਹੋ ਨਾ ਛੁਰੀ ਫੇਰਨ ਤੋਂ ਪਹਿਲਾਂ ਦੇਖੋ ਨਾ ਕੀ ਕਰਦਾ ਮਸਲਾ ਟਰਾਈ ਜਦੋਂ ਕੋਈ ਬੈੜਾ ਖਰਾਬ ਕਰਾ ਲਈਏ ਖਰਾਬ ਨਹੀਂ ਹੁੰਦਾ ਉਹ ਤੁਸੀਂ ਛੁਰੀ ਹੋ ਜਾਣਾ ਨਾ ਪਾ ਇਹਨਾਂ ਦੇ ਹੱਥੋਂ ਮੇਰੀ ਗੱਲ ਸੁਣੋ ਨਾ ਤੁਸੀਂ ਜਦੋਂ ਛੁਰੀ ਫੇਰਨ ਦਾ ਮਰਹਲਾ ਆਏਗਾ ਨਾ ਉਦੋਂ ਰੋਕ ਲੈਣਾ ਪਹਿਲੇ ਤੇ ਦੇਖੋ ਕੀ ਕਰਦਾ ਉਹਨੂੰ ਕਰਨ ਤੇ ਦਿਓ ਕੁਛ ਠਹਿਰੋ ਫਿਰ ਕਲਮਾ ਸੁਣਾਓ ਭਾਂ ਹਾਂਜੀ ਯਾਰ ਕਲਮਾ ਕਲਮਾ ਉੱਚੀਆਂ ਕਰਾ ਕੇ ਆ ਗਏ ਉਹ ਤਾਂ ਸੁਣਾਓ ਤੇ ਸਹੀ ਨਾ ਠੀਕ ਨੇ ਕਲਮਾ ਉਹਦੀਆਂ ਯਾਰ ਮੈਂ ਦਰਸ ਚ ਦਾਖਲ ਹੋਣਾ ਵੀ ਤੈਨੂੰ ਪਹਿਲਾਂ ਕਰਮਾ ਕਲਮ ਯਾਰ ਆ ਮੈਂ ਤੁਹਾਡੇ ਸਾਹਮਣੇ ਦੇਖੋ ਹਜ਼ਾਰ ਕਿਸਾਈਆਂ ਵਾਲੇ ਹੈ ਨਹੀਂ ਗਏ ਕਦੀ ਪੇਚ ਕੱਢ ਲੰਨਾ ਕਦੀ ਪਲਾਸ ਕੱਢ ਲੰਨਾ ਯਾਰ ਮੇਰੇ ਕਿਹੜਾ ਤੂੰ ਬੈੜਾ ਤੇ ਇੰਜਣ ਕਰਨਾ ਯਾਰ ਮੈਂ ਨਾ ਕੋਰਸ ਕੀਤਾ ਵਾ 3 ਮਹੀਨੇ ਦਾ ਤੇ ਠੀਕ ਫਿਰ ਨਹੀਂ ਆਇਆ ਤੂੰ ਕੁਆਲੀਫਾਈਡ ਕਿਸਾਈਆਂ ਤੂੰ ਆਮ ਕਿਸਾਈ ਨਹੀਂਗਾ ਸਾਰੀ ਦਿਹਾੜੀ ਤੇ ਥੱਕੇ ਪਏ ਆ ਯਕੀਨ ਉਹ 4 ਬੱਕਰੇ ਅੱਜ ਘਰ ਕੀ ਉਹ ਵੀ ਥੱਕਿਆ ਪਿਆ ਮੈਂ ਵੀ ਥੱਕਿਆ ਪਿਆ 30,000 ਰੁਪਇਆ ਦੇ ਦੇ ਮੈਨੂੰ ਆ ਤੁਸੀਂ 30,000 ਰੁਪਇਆ ਦੇ ਦੇ ਵਾ ਬਸ ਠੀਕ ਆ ਹੋ ਗਿਆ ਲੈ ਨਹੀਂ ਉਹ ਨਹੀਂ ਭਾਈ ਗੱਲ ਨਹੀਂ ਬਣ ਰਹੀ ਉਹ ਕਿਉਂ ਜੀ ਤਾਂ ਗਾਲਾਂ ਕੱਢਣ ਡਿਆ ਪਤਾ ਨਹੀਂ ਚੋਰੀ ਦੇ ਪੱਠੇ ਪਾਉਂਦੇ ਆ ਉਹਨੂੰ ਤੂੰ ਵੀ ਮਕਰੂਜ਼ ਕਸਾਈ ਆ ਇਹਦੇ ਚ ਰੱਖ ਉਹਦੇ ਤਬੀਅਤ ਨਹੀਂ ਅੰਦਰੋਂ ਮੰਨਣ ਡਈ ਉਹ ਤੋਂ ਛੋਟਾ ਜਾਨਵਰ ਹੈ ਹੈਗਾ ਭਾਣ ਉਹ ਟਰਾਈ ਕਰਾ ਲਓ ਪਹਿਲੇ ਇਹਨਾਂ ਕੋਈ ਬਿੱਲੀ ਕਰਵਾ ਲਈਏ ਫਿਰ ਹੁਣ ਯਾਰ ਕੋਈ ਛੋਟਾ ਜਿਹਾ ਜਾਨਵਰ ਲੈ ਕੇ ਨਾ ਹੁਣ ਤੇਰੀ ਖਾਤਰ ਛੋਟਾ ਜਾਨਵਰ ਕਿੱਥੋਂ ਲੈ ਆਵਾਂ ਯਾਰ ਯਾਰ ਛੋਟਾ ਜਿਹਾ ਕੋਈ ਪੱਠ ਲੈਓ ਉੱਤੇ ਮੈਂ ਤੁਹਾਨੂੰ ਰੈਸਲ ਕਰਕੇ ਦਿਖਾ ਦਿੰਦਾ ਜੇ ਉਹ ਸਹੀ ਹੋਏ ਤੇ ਇਹ ਕਰਾ ਲਿਓ ਮੇਰੇ ਕੋਲ ਯਾਰ ਤੁਸੀਂ ਬੱਕਰਾ ਹੈਗਾ ਕੋਈ ਅੰਦਰ ਭਾਣ ਇਹਦੇ ਵਾਸਤੇ ਕੋਈ ਬੱਕਰਾ ਨਹੀਂ ਹੈਗਾ ਮੇਰੇ ਕੋਲ ਪਰ ਹੁਣ ਕੀ ਕਰਨਾ ਤੂੰ ਯਾਰ ਮੇਰੇ ਕੋਲ ਕੋਈ ਛੋਟਾ ਜਾਨਵਰ ਕਰਵਾ ਲਾ ਛੋਟਾ ਕੀ ਕੀੜੀ ਕਰਵਾ ਲਾ ਤੇਰੇ ਕੋਲ ਮੈਂ ਕਿਰਲੀ ਲੈ ਆਵਾਂ ਕੋਈ ਛੋਟਾ ਜਾਨਵਰ ਕੀ ਲੈ ਆਵਾਂ ਮੈਂ ਯਾਰ ਕੋਈ ਜਿਹੜਾ ਮਾਸੂਮ ਜਿਹਾ ਜਾਨਵਰ ਤੇ ਉਹ ਤੈਨੂੰ ਕੀ ਅੱਗੋਂ ਕੀ ਮੈਂ ਗਾਲਾਂ ਕੱਢਣ ਦਿਆ ਉਹ ਯਾਰ ਹੈਵੀ ਆ ਹੁਣ ਵੀ ਹੈਵੀ ਕਿੱਥੇ ਤੂੰ ਛੁਰੀ ਫੇਰਨੀ ਹੈ ਯਾਰ ਚੁੱਪ ਕਰਕੇ ਬੈਠਾ ਵਾ ਜਦੋਂ ਮੈਂ ਛੁਰੀ ਫੇਰਨੀ ਉਹਨੇ ਮੈਨੂੰ ਉਹ ਚੋਕੇ ਮਾਰਨਾ ਪਰਲੇ ਪਾਸੇ ਸਮਝਦਾ ਨਾ ਸੁਣੋ ਗੱਲ ਅਗਰ ਉਹਨੇ ਚੋਕੇ ਨਾ ਮਾਰਿਆ ਨਾ ਮੈਂ ਚੋਕੇ ਮਾਰ ਦੇਣਾ ਯਾਰ ਚੋਕੇ ਤੂੰ ਵਜਣਾ ਹੀ ਵਜਣਾ ਬੇਟੇ ਯਾਰ ਮੇਰਾ ਆਪਣਾ ਤਰੀਕਾ ਵਾ ਮੈਂ ਉਹ ਤੇ ਤਰੀਕਾ ਤੇ ਜ਼ਮਾ ਫਿਰ ਮੈਂ ਤੁਹਾਨੂੰ ਆ ਦੇਖ ਲਓ ਕੀ ਹੋਣਾ ਉਹ ਭਾਈ ਖਦਾ ਦਿਆ ਬੰਦਿਆ ਹਰ ਯਾਰ ਉਹਦੇ ਉੱਤੇ ਨਾ ਡੇਗ ਪਈ ਯਾਰ ਮੈਂ ਇਹਦੀ ਹੁਣੇ ਸੈਟਿੰਗ ਕਰ ਦੇਣੀ ਆ ਸਾਰੀ ਇਹਨੇ ਯਾਰ ਸੈਟਿੰਗ ਕੀ ਕਰਦੇ ਉਹਦੀ ਮਤਲਬ ਐਂਡਰੋਇਡ ਪੈੜਾ ਵਾ ਸੈਟਿੰਗ ਤੂੰ ਕੀ ਕਰ ਦੇਣੀ ਦੱਸ ਹਾਂਜੀ ਭਾਈ ਲੈ ਕਦੀ ਚਾਰਜਰ ਕੱਢ ਲੰਦਾ ਕਦੀ ਥੋੜੀ ਕੱਢ ਲੰਦਾ ਪਾਣੀ ਤੇ ਲਾ ਕੇ ਸੋਚਿਆ ਕਿ ਇਹਨੂੰ ਘੰਟਾ ਚਾਰਜਿੰਗ ਤੇ ਲਾਓ ਲਓ ਜੀ ਐਰਰ ਆ ਰਿਹਾ ਇਹ ਵਿੱਚ ਇਹ ਨਹੀਂ ਜੇ ਮੈਨੂੰ ਕੀ ਪਤਾ ਸੀ ਅੱਗੇ ਬੈੜਾ ਹੋਣਾ ਤੇ ਅੱਗੇ ਆ ਭਾਰ ਹੋਣਾ ਭੈਣ ਬਹੁਤ ਸ਼ੁਕਰੀਆ ਤੁਹਾਡਾ ਬੜੀ ਮਿਹਰਬਾਨੀ ਸਰ
अपने हिस्से की कर दे अपने हिस्से की मैं लत ला दा हूं कले की चल आए चंगा आदमी है यार जानी भाई जान दे यार इस गल नूं जान नहीं मैं देना यार यार 1200 रुपया ले ली महीना मैं तैनूं 1200 दे देना वा 1200 रुपया महीना नहीं आ जा यार 1200 आ दे पैना वैड़ी की है ए वैड़ी ताडी वैरी गुड बहुत अच्छी वैड़ी है इधर उधर पैना असल च रौला यह है एक मिनट ये ताडी लगती नहीं मैनू पैन ए गोगा जी ने इन्हों को मेरे तलक वाले इन्होंने को मैं लेना 30,000 रुपया भाई ने दे नहीं रहे ये कहना जी मेरे को कुरबानी करवा लो हूँ भाई ने कुरबानी यदा 30 लैके तो मैं बकरा लेना तो मैं कोई कुरबानी कहती कराव हूँ तुम ये कोई वैड़ी लाल करा लो तुम करवानी अज तुम लाल क्यों नहीं की भाई कराने बस 2 घंटे रह गए हो दो घंटे रह गए दो घंटे रह गए ना 2 घंटे जिन्हें काम नहीं पेड़ किन्ने पैसे देने तुम कसाई भाई है कसाई है कसाई आ तगड़ी तो छुरी होंगी है ਭਾਜੀ ਪਤਾ ਕੀ ਆ ਗੋਗੇ ਕਸਾਈ ਦਾ ਤੁਸੀਂ ਨਾਂ ਸੁਣਿਆ ਹੋਏਗਾ ਮੈਂ ਹੁਣੇ ਤੁਹਾਨੂੰ ਦੱਸਿਆ ਨੀ ਗੋਗਾ ਆ ਤੁਹਾਨੂੰ ਇਹਨਾਂ ਨੇ ਦੱਸਿਆ ਹਾਂਜੀ ਤੁਸੀਂ ਇਹ 2 ਘੰਟੇ ਬਾਅਦ ਵੀ ਕਰਾਉਣਾ ਹੀ ਆਣਾ ਤੇ ਮੈਂ ਹੁਣ 1 ਮਿੰਟ ਲਾਉਣਾ ਵਾ 5 ਮਿੰਟਾਂ 'ਚ ਮੈਂ ਤੁਹਾਡਾ ਵੈੜਾ ਤੁਹਾਡੇ ਸਾਹਮਣੇ ਹੋਏਗਾ ਪੈਸੇ ਕਿੰਨੇ ਤੁਸੀਂ ਦੇਣੇ ਉਸ ਜਦ ਗੋਗੇ ਨੇ ਇਹ ਜਿੱਦਾਂ ਦਾ ਹਿਸਾਬ ਕਿਤਾਬ ਆ ਇਹ 200 ਰੁਪਇਆ ਨਹੀਂ ਬਣਦਾ ਇਹਦਾ ਤੇ ਫਿਰ ਮੈਂ ਉਹਦੇ ਭੈਣ ਉਹਨੇ ਕੀ ਕਰਨਾ ਉਹਨੇ ਲਾਲ ਕਰਨਾ ਉਹਨੇ ਕਿਹੜਾ ਨੌਂਦਰਾ ਮਾਰਨੀਆਂ ਸਿਰਫ ਉਹਦੇ ਯਾਰ ਮੈਂ ਪਹਿਲਾਂ ਪਹੁੰਚ ਗਿਆ ਵਾਂ ਜਿਹੜਾ ਪਹਿਲਾਂ ਪਹੁੰਚੇ ਉਹਦਾ ਹੀ ਵੈੜਾ ਸਿਆਣੇ ਕਹਿੰਦੇ ਆ ਭਾਜੀ ਤੁਸੀਂ ਗਲਤ ਜਗ੍ਹਾ ਪਹੁੰਚ ਗਏ ਉੱਤੇ ਪਹੁੰਚਣਾ ਸੀ ਤੁਸੀਂ ਉੱਤੇ ਉੱਤੇ ਵੀ ਬੱਕਰਾ ਬੰਨਿਆ ਕੋਈ ਜਾਂ ਵੈੜਾ ਫੁੱਲ ਉੱਤੇ ਅੱਛਾ ਫੁੱਲ ਨਹੀਂ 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 ਤੂੰ ਹੁਣ ਗੱਲਾਂ ਹੀ ਕਰੀ ਜਾਣੀਆਂ ਤੂੰ ਹੁਣ ਫੜ ਬਿਸਮਿਲਾ ਕਰ ਉਹਦੇ ਫੜਾ ਲੱਤਾਂ ਫੜ ਪਿਛਲੀਆਂ ਲੱਤਾਂ ਫੜ ਯਾਰ ਖਲੋ ਤੇ ਜਾ ਲੱਤਾਂ ਫੜ ਉਹ ਤੇ ਮਾਲਕ ਦਾ ਨਹੀਂ ਬੰਨਣ ਡਿਆ ਉਹਨੂੰ ਟੁੱਡਾ ਮਾਰਨ ਡਿਆ ਯਾਰ ਤੂੰ ਮੇ ਕੀ ਹੈ ਵੈਸੇ ਹੈ ਉਹ ਸ਼ਰੀਫ ਆਦਮੀ ਸੀ ਹਾਂ ਇਹ ਵੈਸੇ ਤੇਰੀ ਫੁੱਲ ਤਬੀਅਤ ਸੈੱਟ ਕਰੇਗਾ ਮੇਰੇ ਹਿਸਾਬ ਨਾਲ ਇਹ 30 ਮੈਨੂੰ ਨਾਂ ਵੀ ਮਿਲਿਆ ਨਾ ਤੇਰੇ ਉੱਤੇ 50-60 ਲੱਗੇਗਾ ਇਹਨੂੰ ਢਾਉਣ ਲੱਗੇ ਮੈਨੂੰ ਤੇ ਰੂਹ ਸਕੂਨ ਆਏਗਾ ਚੱਲ ਯਾਰ ਕੋਈ ਇਹਦੇ ਨਾਲੋਂ ਕੋਈ ਮੁਨਾਸਬ ਨਹੀਂ ਹੈ ਦੇ ਉਹਦਾ ਹਿਸਾਬ ਤੇ ਦੇਖ ਲੈ ਯਾਰ ਪੈਣ ਆ ਰਹੀ ਹੈ ਕਿ ਮੈਂ ਉੱਤੋਂ ਲਾ ਦਾਂ ਥੋੜਾ ਜਿਹਾ ਕਿੰਨਾ ਕੁ ਛੋਟਾ ਹੁਣ ਮੈਂ ਕੀ ਕਰਾਂ ਯਾਰ ਉਹ ਦੇਖੋ ਵੀ ਉਹ ਤਾਂ ਮਾਲਕ ਦੇ ਟੁੱਡਾ ਮਾਰਨ ਡਿਆ ਵਾ ਤੇ ਮੈਂ ਉਹਦੇ ਲਾ ਕੇ ਯਾਰ ਤੂੰ ਕਸਾਈ ਕਾਦਾ ਵਾ ਫਿਰ ਹੁਣ ਜਾਂ ਪੈਸੇ ਦੇ ਜਾਂ ਇਸ ਤੋਂ ਛੋਟਾ ਹੁਣ ਵੈੜਾ ਕਿਹੜਾ ਹੁੰਦਾ ਨਹੀਂ ਯਾਰ ਉਹ ਨਹੀਂ ਉਹ ਗੱਲ ਨਹੀਂ ਬਣਨ ਡਈ ਹੈ ਤੇ ਮੈਂ ਫੇਰ ਕੀ ਕਰਾਂ ਫੇਰ ਮੇਰੇ ਪੈਸੇ ਕੱਢ ਉਹ ਯਾਰ ਪੈਸੇ ਮੈਂ ਤੈਨੂੰ ਮੈਂ ਕਹਿੰਦਾ ਕੋਈ ਜਾਨਵਰ ਤੇ ਮੁਨਾਸਬ ਹੋਵੇ ਯਾਰ ਹੁਣ ਕੀ ਕਰੇ ਆਪੇ ਹੀ ਪੁੱਠਾ ਹੋ ਕੇ ਲੰਮੇ ਪੈ ਕੇ ਕਵੇ ਵੀ ਫੇਰ ਤੇ ਚੋਰੀ ਮੈਨੂੰ ਅੱਗੇ ਉਹਦੀਆਂ ਲੱਤਾਂ ਬੰਨਣਾ ਰੱਸੀ ਕੱਢ ਦੇ ਚੋਂ ਰੱਸੀ ਆ ਗਈ ਯਾਰ ਮੈਂ ਦੁਨੀਆ ਤੇ ਹੋਊਂਗਾ ਤੇ ਮੈਂ ਤੇਰੇ ਪੈਸੇ ਲਾਉਂਗਾ ਨਾ ਉਹਨੇ ਮੈਨੂੰ ਲੈ ਲੈਣਾ ਨਹੀਂ ਨਹੀਂ ਕੁਛ ਨਹੀਂ ਕਹਿੰਦਾ ਆ ਦੇਖ ਆ ਦੇਖਿਆ ਕੁਛ ਵੀ ਨਹੀਂ ਕਹਿਣ ਦਿਆ ਉਧਰੋਂ ਪਿੱਛੋਂ ਲੱਤਾਂ ਪਹਿਲੇ ਬੰਨਣਾ ਉਹ ਯਾਰ ਉਹ ਗੱਲ ਨਹੀਂ ਬਣਨ ਡਈ ਜਾਨੀ ਜਾਨੀ ਨਹੀਂ ਗੱਲ ਬਣਨ ਡਈ ਯਾਰ ਤੂੰ ਤੇ ਉਹਨੂੰ ਇੰਜ ਜਿਵੇਂ ਮਤਲਬ ਤੇਰੇ ਉਸਤਾਦ ਨੇ ਗੋਡਿਆਂ ਨੂੰ ਹੱਥ ਲਾ ਰਿਆ ਉਹਦੇ ਉਹ ਨਹੀਂ ਪਤਾ ਵੀ ਇੱਕ ਤਰੀਕਾ ਹੁੰਦਾ ਵਾ ਉਹ ਤਰੀਕਾ ਕਿਹੜਾ ਹੁੰਦਾ ਇਹ ਕਿਹੜਾ ਤਰੀਕਾ ਹੁੰਦਾ ਇੰਜ ਕਰਕੇ ਉਹ ਮੈਂ ਉਹਨੂੰ ਚੈੱਕ ਕਰ ਰਿਹਾ ਵਾਂ ਵੀ ਉਹ ਇਸ ਪਾਸੇ ਗੱਲ ਬਲ ਆਉਂਦਾ ਵੀ ਯਾਰ ਨਹੀਂ ਨਹੀਂ ਤੂੰ ਉਹਨੂੰ ਤੂੰ ਰੱਸੀ ਕੱਢਣਾ ਤੇ ਜੋ ਰੱਸੀ ਹੈਗੀ ਆ ਰੱਸੀ ਮੈਂ ਹੁਣੇ ਪਾਇਣ ਰੱਸੀ ਹੈਗੀ ਘਰ ਕੋਈ ਨਹੀਂ ਪਾਇਣ ਰੱਖਣੀ ਬਣੀ ਕਸਾਈ ਉਹ ਮਰੇ ਤੂੰ ਕਿਹੜੇ ਵੈੜੇ ਚਾਰਜ ਕਰਨ ਤੁਰਿਆ ਘਰੋਂ ਇਹਨੂੰ ਪਾ ਇਹਦੇ ਚ ਮੈਂ ਟਰਾਈ ਕਰ ਲੈਣਾ ਤੇਰੇ ਕਹਿਣ ਤੇ ਯਾਰ ਯਾਰ ਅੱਗੇ ਉੱਪਰ ਯਾਰ ਉਹ ਨਹੀਂ ਯਾਰ ਉਹ ਨਹੀਂ ਗੱਲ ਉਹਦੇ ਹਿਸਾਬ ਨਹੀਂ ਆ ਰਿਹਾ ਹੈ ਮੈਂ ਕੀ ਕਰਾਂ ਹੁਣ ਕੀ ਲੈਵਾਂ ਛੋਟਾ ਡੱਡੂ ਲੈਵਾਂ ਕੋਈ ਉਹਨੂੰ ਫੇਕ ਮਾਰ ਦੇ ਕੀ ਕਰਾਂ ਹੁਣ ਅਜੀਬ ਬਕਵਾਸ ਕਰਦੇ ਭਾਈ ਬੜੀ ਮਿਹਰਬਾਨੀ ਮੈਂ ਕੋ ਛੋਟ ਹੁਣ ਮੈਂ ਕੋ ਦੁੰਬਾ ਛਤਰਾ ਬੱਕਰਾ ਲੱਭਾਂ ਆ ਕੋ ਛੋਟਾ ਤੂੰ ਨਹੀਂ ਸਲਾਮ ਲੈਣੀ ਤੂੰ ਕਿਸ ਚੱਕਰ 'ਚ ਸਲਾਮ ਲਈ ਜਾਂਦਾ ਬੇਟਾ ਤੈਨੂੰ ਮੈਂ ਜਾਣ ਨਹੀਂ ਦੇਣਾ ਇੱਧਰ ਆ ਯਾਰ ਉਹ ਦੁੰਬਾ ਉਹਦੇ ਮਾਤਰੇ ਗਿਣਦੇ ਆ ਦੇ ਯਾਰ ਐਡਾ ਵੀ ਕਿੱਡਾ ਸੋਹਣਾ ਯਾਰ ਇਹਨੂੰ ਕੀ ਗੱਲ ਵਾ ਐਡਾ ਮਾਸੂਮ ਦੇਖਦਾ ਵਾ ਉਹ ਵੀ ਤੈਨੂੰ ਕਹਿ ਰਿਹਾ ਦੇਖ ਉਹ ਕਹਿ ਰਿਹਾ ਉਹਦੇ ਕਹਿ ਰਿਹਾ ਇਹਦੇ ਪੈਸੇ ਦੇ ਇਹਦੇ ਪੈਸੇ ਦੇ ਇਹਦੇ ਪੈਸੇ ਦੇ ਦੇ
ਸਲਾਮ ਅਲੈਕੁਮ ਤੁਹਾਡਾ ਮਾਸ਼ਾਅੱਲਾ ਪਹਿਲੀ ਗੱਲ ਤਾਂ ਇਹ ਹੈ ਕਿ ਬਹੁਤ ਹੀ ਪਿਆਰਾ ਜਾਨਵਰ ਹੈ ਅੱਛਾ ਪਤਾ ਕੀ ਹੁੰਦਾ ਕਈਆਂ ਇਹਦਾ ਜਿਹੜਾ ਚਿਹਰਾ ਨਾ ਉਹ ਬੜਾ ਮਾਸੂਮ ਔਰ ਬੜਾ ਐਕਟਿਵ ਆ ਸਹੀ ਮਤਲਬ ਕਿ ਨਾ ਪਲਣ ਵਾਲਾ ਘਰ ਦੇ ਵਿੱਚ ਰਚਣ ਵਾਲਾ ਇਸ ਤਰ੍ਹਾਂ ਹੀ ਹੈ ਨਾ ਹਾਂਜੀ ਹਾਂਜੀ ਅੱਛਾ ਅੰਕਲ ਜੀ ਇਹ ਮੇਰੇ ਕੋਲ ਵੀ ਇੱਕ ਹੈਗਾ ਜਾਨਵਰ ਉਹ ਜਾਨਵਰ ਨਹੀਂ ਉਹ ਭਾਈ ਬੋਗਾ ਕਸਾਈ ਕਹਿ ਉਹਦੇ ਨਾਲੋਂ ਤੂੰ ਮੈਂ ਕਸਮ ਖਾ ਲੈਣੀ ਤੇਰੇ ਨਾਲੋਂ ਸੋਹਣਾ ਲੱਗਣ ਦਿਆ ਯਕੀਨ ਕਰ ਹਾਂਜੀ ਅੰਕਲ ਜੀ ਗੱਲ ਇਹ ਹੈ ਕਿ ਇਹ ਕਸਾਈ ਆ ਤੁਸੀਂ ਇਹ ਅੱਜ ਸੁਬਹ ਲਾਲ ਕਰਨਾ ਇਹਨੂੰ ਇਹ ਤੁਸੀਂ ਇਹਨਾਂ ਕੋਲ ਕਰਾ ਲਓ ਤੁਸੀਂ ਕਿੰਨੇ ਪੈਸੇ ਦੇਣੇ ਨੇ ਇਹਨੂੰ ਕਸਾਈ ਨੂੰ ਕਿੰਨੇ ਸੋਚੇ ਨੇ ਤੁਸੀਂ ਵੇਖੋ ਇਹ ਕਿੰਨੇ ਲੈਂਦਾ ਭਾਈ ਨਹੀਂ ਤੁਸੀਂ ਕਿੰਨਾ ਚੇਂਜ ਰੱਖਿਆ ਕਸਾਈ ਕਿੰਨੇ ਪੈਸੇ ਲੈਂਦਾ ਅਸੀਂ ਤਾਂ ਕਿਹਾ ਸੀ ਕੋਈ 1000 ਰੁਪਈਆ ਲੱਗ ਜੂ 1000 ਰੁਪਈਆ ਨਹੀਂ 1000 ਰੁਪਈਆ ਚਾਚਾ ਜੀ ਨਵਾਉਣਾ ਇਕੱਲਾ ਇਹਨੂੰ ਤੇ ਕਿੰਨੇ ਲੈਣੇ 3000 ਰੁਪਏ ਦੇ ਦੇਣਾ ਯਾਰ 3000 ਕਰਕੇ ਇੱਦਾਂ ਤਾਂ ਤੂੰ ਕਿੰਨੇ ਹੀ ਕਰੇਗਾ ਤਾਂ ਮੇਰਾ 30000 ਪੂਰਾ ਹੋਊ ਤੇ ਯਾਰ ਹੁਣ ਉਹਨਾਂ ਨਾਲ ਪਤਾ ਕਰ ਲਾ ਵੀ ਕਿੰਨੇ ਆ ਨਾ ਤੇਰੇ ਪੈਸੇ ਲੈਣੇ ਅੰਕਲ ਜੀ ਤੁਸੀਂ 3000 ਦਿੰਦੇ ਜੀ ਚਲੋ ਭਾਜੀ 2000 ਰੁਪਈਆ ਲੈ 2000 ਰੁਪਈਆ ਚੱਲ ਕਰ ਹੁਣ ਕੀ ਆ 2000 ਯਾਰ ਉਹ ਮਾਸੂਮ ਗਿਆ ਦੇਖ ਨਾ ਉਹ ਚੁੱਪ ਕੁਛ ਕਹਿਣ ਹੀ ਨਹੀਂ ਰਿਹਾ ਵੀ ਮੈਨੂੰ ਵੀ ਕਰੋ ਜਾਂ ਨਾ ਕਰੋ ਯਾਰ ਹੁਣ ਤੂੰ ਇਹਨੂੰ ਕਰਨਾ 2000 ਚ ਕਿਹਨੂੰ ਵੀ ਨਹੀਂ ਕਰਨਾ ਉਹ ਨਹੀਂ ਮੈਂ ਪਤਾ ਕੀ ਆ ਉਹ ਬੈਠਾ ਲੱਗਦਾ ਵਾ ਵੀ ਜਿਵੇਂ ਨਿਕਾਹ ਜਿਹਾ ਵਾ ਅੰਕਲ ਜੀ ਖੜਾ ਕਰਨਾ ਲਓ ਲਓ ਅੱਲਾ ਦੀ ਸਪੁਰਦ ਉਹ ਤਾਂ ਬੇਭਾ ਵੱਡਾ ਵਾ ਉਹ ਤਾਂ ਮੇਰੇ ਕੋਲ ਕਿੱਥੇ ਹੋਣਾ ਵਾ ਹੈ ਉਹ ਕਿੱਡਾ ਕੁ ਵੱਡਾ ਵਾ ਉਹ ਯਾਰ ਮਾਸੂਮ ਨਿਕਾਹ ਜਿਹਾ ਹੋਵੇ ਇੰਨਾ ਮੈਂ ਹੁਣ ਤੈਨੂੰ ਕੀ ਲਿਆ ਕੇ ਦਵਾਂ ਐਸਾ ਕਿਹੜਾ ਜਾਨਵਰ ਲਿਆ ਕੇ ਮੈਨੂੰ ਕਰ ਲਾ ਤੈਨੂੰ ਪਸੰਦ ਹੀ ਕੋਈ ਨਹੀਂ ਆਉਂਦੇ ਆ ਇਦਾਂ ਕਰਦੇ ਆ ਗੱਲ ਸੁਣੋ ਇਦਾਂ ਕਰਦੇ ਆ ਬਾਕੀ ਦਾ ਸਾਰਾ ਲਗਾ ਲੈਨੇ ਇੰਨਾ ਕੁ ਰਹਿਣ ਦਿੰਨੇ ਆ ਹਾਂ ਪਿੱਛੇ ਕਪੜਾ ਪਾ ਲੈਨੇ ਆ ਆ ਉਧਰੋਂ ਦੀ ਜਾਂ ਬਾਰੀ ਥਾਣੀ ਬਾਹਰ ਕੱਢ ਦੋ ਮੂੰਹ ਇਹਦਾ ਤੇ ਤੂੰ ਥੋੜੀ ਮੇਰ ਦੇ ਆ ਤੇ ਮੈਂ ਇਦਾਂ ਹੋ ਸਕਦਾ ਪਰ ਯਾਰ 2000 ਰੁਪਈਆ ਨਾ ਮਹੀਨਾ ਤੈਨੂੰ ਮੈਂ ਦੇ ਦਿੰਦਾ ਨਹੀਂ ਨਹੀਂ ਅੰਕਲ ਜੀ 2000 ਰੁਪਏ ਮਹੀਨਾ ਵੇ 30000 ਕਿੰਨੇ ਮਹੀਨੇ ਚ ਪੂਰਾ ਹੁੰਦਾ 14-15 ਨਹੀਂ ਉਹ ਮੰਨਣ ਹੀ ਨਹੀਂ ਡਿਆ ਭਾਈ ਇਸ ਤੋਂ ਮੈਂ ਛੋਟਾ ਕੋਈ ਲੱਭਾਂ ਯਾਰ ਨਿਕਾ ਇੰਜ ਹੋਵੇ ਨਾ ਵੀ ਉਹਨੂੰ ਮੈਂ ਕਹਾਂ ਵੀ ਮਰ ਜਾ ਤੇ ਮਰ ਜਵੇ ਆਹੋ ਉਹ ਕਵੇ ਵੀ ਆ ਪਿਆ ਵਾਂ ਮੈਂ ਬਸ ਤੇ ਤੇਰਾ 30000 ਪੂਰਾ ਆ ਜੇ ਉਹ ਮੇਰਾ 30000 ਪੂਰਾ ਇਹ ਜਿੱਡਾ ਕਿ ਤੂੰ ਕਹਿੰਦੇ ਹੋ ਤੇ 250-300 ਰੁਪਏ ਉਹਦਾ ਰੇਟ ਹੋਣਾ ਉਹ ਕਿੰਨੇ ਕ ਕਰੇਗਾ ਤੇ ਮੇਰਾ 30000 ਪੂਰਾ ਆਊਗਾ ਯਾਰ ਇਹ ਹੁਣ ਜ਼ਿਆਦਾ ਲੱਭਣੇ ਤੇਰਾ ਕੰਮ ਅੰਕਲ ਜੀ ਬਹੁਤ ਮਿਹਰਬਾਨੀ ਪੂਰੇ ਕਰਨੀ ਇਹ ਤੋਂ ਮੈਂ ਅੱਜ ਕਰਾ ਕੇ ਬੇਟਾ ਮੈਂ ਕੋਈ ਹੋਰ ਛੋਟਾ ਲੱਭਦਾ ਬੜੀ ਮਿਹਰਬਾਨੀ ਅੰਕਲ ਜੀ ਤੁਹਾਡੀ ਅੱਲਾ ਯਾਰ ਜਾਣਦੇ ਇਸ ਗੱਲ ਨੂੰ ਕਿਉਂ ਜ਼ਲੀਲ ਕਰਨ ਲੱਗਾ ਹੋਇਆ ਵੀ ਤੂੰ ਸਾਰੇ ਅੱਜ ਲੁੱਕ ਓ ਓ ਉਰਿਆ ਜਾਨੀ ਛੱਡ ਦੇ ਯਾਰ ਕੱਲ ਨੂੰ ਤੈਨੂੰ ਪੈਸੇ ਹੀ ਦੇ ਦੂੰਗਾ ਤੂੰ ਤੇ ਐਂ ਮਗਰ ਪੈ ਗਿਆ ਮੇਰੇ ਯਾਰ ਹੁਣ ਜੇ ਤੂੰ ਕਵੇਂ ਨਾ ਹੁਣ ਜੇ ਤੂੰ ਕਵੇਂ ਨਾ ਵੀ ਇਸ ਤੋਂ ਵੀ ਕੁਝ ਛੋਟਾ ਤੇ ਇਸ ਤੋਂ ਛੋਟਾ ਹੁਣ ਮੈਂ ਕੀ ਤੈਨੂੰ ਲਿਆ ਕੇ ਦਵਾਂ ਯਾਰ ਤੂੰ ਇਹਨੂੰ ਪਤਾ ਕੀ ਕਰ ਮੇਰੇ ਕੋਲ ਇੱਥੇ ਨਹੀਂ ਹੋਣਾ ਇਹਨੂੰ ਡਾਲੇ 'ਚ ਪਾ ਕੇ ਨਾ ਦੁਕਾਨ ਤੇ ਲੈ ਬੋਤਲਾਂ ਵਾਲੇ ਡਾਲੇ 'ਚ ਨਹੀਂ ਨਹੀਂ ਵੱਡਾ ਡਾਲਾ ਜਿਹੜਾ ਚਿੰਚੀ ਨਹੀਂ ਹੁੰਦਾ ਟੁੱਟ ਮਾਰ ਯਾਰ ਤੂੰ ਪੈਸੇ ਲੈਣੇ ਆ ਕਿ ਮੈਨੂੰ ਇਦਾਂ ਮਰਵਾਉਣਾ ਯਾਰ ਤੂੰ ਇਹਨੂੰ ਕਰ ਆ ਹੁਣ ਆ ਤੇ ਯਾਰ ਕਿੱਧਰ ਗਿਆ ਤਾਂ ਮਾਲਕ ਭਾਈ ਯਾਰ ਇਹਨਾਂ ਕੋਲ ਐਡਵਾਂਸ ਫੜ ਲਾਵੇ ਹੁਣਾਂ ਤੇ 5-4 ਸਾਲਾਂ ਬਾਅਦ ਹੀ ਆ 5 ਸਾਲ ਪਹਿਲਾਂ ਦਾ ਐਡਵਾਂਸ ਲੈ ਲਾ ਉਹਨਾਂ ਦੇ ਕੋਲ ਭੈਣ ਤੁਸੀਂ ਦੱਸੋ ਯਾਰ ਮੇਰੇ ਕੋਲ ਦੇਖ ਨਾ ਮਾਸੂਮ ਜਾਨਵਰ ਆ ਸਾਰੇ ਹੀ ਜਾਨਵਰ ਮਾਸੂਮ ਆ ਹੁਣ ਮੈਂ ਮਰੇਸ਼ਪੁਰੀ ਟਾਈਪ ਕੋ ਜਾਨਵਰ ਲਿਆਵਾਂ ਲੱਭ ਕੇ ਜਾਨਵਰ ਹੁੰਦੇ ਹੀ ਮਾਸੂਮ ਆ ਯਾਰ ਇਹ ਜ਼ਿਆਦਾ ਮਾਸੂਮ ਆ ਇੱਥੇ ਛੁਰੀ ਚੱਲਦੇ ਅਰਸ਼ ਫਰਸ਼ ਹਿੱਲ ਜਾਣਾ ਅਰਸ਼ ਫਰਸ਼ ਕਿਹੜਾ ਹਿੱਲ ਜਾਣਾ ਉਹ ਯਾਰ ਉਹ ਬੱਚਾ ਵਾ ਨਾ ਇਹ ਕੁਰਬਾਨੀ ਹੁੰਦੀ ਹੈ ਮੈਂ ਤੈਨੂੰ ਤੇਰੇ ਸਾਹਮਣੇ ਤੇ ਉਹ ਮੈਂ ਤੈਨੂੰ ਲੈ ਕੇ ਤੇ ਗਿਆ ਸੀ ਉਹਨਾਂ ਕੋ ਵੀ ਤੂੰ ਉਹਨਾਂ ਕੋ ਵੀ ਤੂੰ ਡਰਨੇ ਆ ਯਾਰ ਡਰਨ ਵਾਲੀ ਗੱਲ ਹੀ ਆ ਉਹਨਾਂ ਦਾ ਦੇਖਿਆ ਨਹੀਂ ਤੂੰ ਚੇਨ ਚੱਕਰ ਕੈਸਾ ਉਹ ਦੁੰਬਾ ਕਿਉਂ ਨਹੀਂ ਕੀਤਾ ਉਹ ਦੁੰਬਾ ਵੀ ਠੀਕ ਸੀ ਹੈਵੀ ਕਿਸਮ ਦਾ ਚਲ ਇਹਨੂੰ ਕਰ ਯਾਰ 600 ਦਿਓ ਭੈਣ ਨਹੀਂ ਤਾਂ ਤੈਨੂੰ ਲੈ ਜਾ ਸਵੇਰੇ ਕਰਕੇ ਇਹਨਾਂ ਦੇ ਜੀ ਆਹੋ ਤੈਨੂੰ ਮੈਂ ਛਾਪਰ 'ਚ ਸੁਬਹਾ ਤੁਹਾਨੂੰ ਮੈਂ ਮੋੜ ਜੂੰਗਾ ਬੱਕਰਾ ਮੇਰਾ ਦਿਲ ਨਹੀਂ ਮੰਨਦਾ ਨਹੀਂ ਯਾਰ 4000 ਰੁਪਈਆ ਮਹੀਨਾ ਜਾ ਤੈਨੂੰ 4000 ਰੁਪਈਆ ਮਹੀਨਾ ਦੇ ਦੇਣਾ ਕਿਉਂ ਮੈਨੂੰ ਦਲੀਲ ਕਰਨ ਲੱਗਾ ਹੋਇਆ ਡਨ ਹੋ ਗਿਆ ਆਹੋ ਡਨ ਚਲੋ ਮੈਂ ਤਿੰਨਾਂ ਬੰਦਿਆਂ ਵਾਲੀ ਗੱਲ ਕਰ ਲਈ ਇੱਕ ਵਾਰੀ ਚਲੋ ਜੀ ਠੀਕ ਆ ਭੈਣ ਹੋਰ ਚੀਜ਼ ਕਰਵਾ ਲਓ ਬਕਵਾਸ ਅੱਗੋਂ ਕਿੱਦਾਂ ਕਰਦਾ ਮੈਂ ਉਹ ਯਾਰ ਇੰਜ ਦਲੀਲ ਨਹੀਂ ਕਰੀਦਾ ਜਦੋਂ ਹੁਣ ਤੈਨੂੰ ਮਾਰਨ ਦਾ ਕੀ ਫਾਇਦਾ ਮੈਂ ਇੱਕ ਮਰਾਦ CIA ਸਟਾਫ ਫੜਿਆ ਗਿਆ ਮੈਂ ਪੈਸੇ ਹੀ ਦੇਣੇ ਤੇਰੇ ਹਟ ਜਾ ਜਾਨੀ ਹਟ ਜਾ ਉਹਨੇ ਮਾਰ ਦੇਣਾ ਟੋਡਲ ਵਾਲੀ ਕਸਮੇ ਨਾ ਨਾ ਤੈਸੀ ਜ਼ਿੰਦਗੀ ਤੇ ਕਿਸੇ ਦੇ ਪੈਸੇ ਨਾ ਦੇਣੇ ਹੋਣ ਕਿਸੇ
लानत है शक्ल से जिनको मैं पैसे लेने लें जी। प्रोग्राम का वक्त ख़त्म हुआ और फिर वही बात, मैं अपनी एक नाकस अकल के मुताबिक तुहानू कहना चाह रहा कि कुरबानी जदों करो वो मकसद को समझ के करो कि कुरबानी का मकसद की है। सिर्फ ये नहीं कि भी बस मतलब अपना पैसे खर्च ले या दो बकरे लैके तो भी बच्चों की खुशी वास्ते। अच्छा ज़्यादातर असं अल्लाह की खुशी वास्ते नहीं लेंगे, असं बच्चों की खुशी वास्ते कुरबानी लेने। यार निके निके बच्चे ने बेचारा नाल दे घर के बकरियां नाल खेडन जाता, बुढ़ी भी कहती वेखो हाँ बच्चा बेचारा सामने के घर के बकरे नाल खेडन जाता, उन्हों अपना लै दौ, बस इस तो लैके देना। बाकी नहीं पता भी मैं कुरबानी जो लैनी है तो वो काफ़ी चीज़ा जीडिया ने ना मतलब प्योर जी अल्लाह वास्ते अल्लाह की रजा वास्ते अल्लाह के हुक्म जरा मन वास्ते कुरबानी नहीं करनी, बुढ़ी के मनते करनी है भी मुंडा सामने के घर बकरे ना खेलन जाता रात बरात को मसला ना मांझे नू लै ही दे बकरा, वो बेचारा इसे चक्कर बकरा लैदा कुरबानी हो जी नाल ही। यह बड़े बड़े निके निके पॉइंट ने। इमरान खान साहब कह रहे हैं तब्दीली आ नहीं रही, तब्दीली आ गई है, मैनू नहीं समझ आ रही कभी तब्दीली आएगी। मेरे तो साढ़े तो हाले तक शनाख्ती कार्डा के उत्ते चलान हो पेना लाने नहीं हटन दे असी, तो की साड़ी गौरमेंट है एडे एडे व्डे असी पुल बनाते, साड़िया सोचा की ने भी थल्यो पुल काट दौ उत्तों पुल काट दौ मैट्रो चला दौ ऑरेंज चला दौ। ताड़ा आई डी कार्ड तो चलान हो ना नादरीन तुम्हें पता आई डी कार्ड कितना बनता, तीन घंटे लाइन च लगो तुम पता नहीं की जलील होवो फिर ता आई डी कार्ड बनता। तो आई डी कार्ड तो पुलिस वाले की करते हैं तब्दीली वेखो कैसी है कि आराम ना आई डी कार्ड फड़ते हैं वो दरम्यान ऐसी पिन लाने इंज लगता कि मेरे दिल के उत्ते सूइया खबोती ने, मैनू तो इंज लगता। तो मैं जो चलान हो मैं कहना मेरे इतने पिन नहीं लानी होर जो मर्जी करने, मैं केस कर देंगा तेरे मेरे आई डी कार्ड से तू मोरिया करती ने। अच्छा चार पाँच चलान होने आई डी कार्ड छाननी बन जाती मुड़ के नवं बना पैदा, यदि तो तरक्की करो वजीर आजम इमरान खान साहब ताकि मेहरबानी। मैं तुम्हें निके निके पॉइंट दसिया कराँगा कि जोड़े साड़ी प्रॉब्लम्स ने साडे आई डी कार्ड से पिन नहीं लगनी चाहिए, साडे आई डी कार्ड की एक हो जाती है ताड़ी मेहरबानी। तो अगले प्रोग्राम फिर ताड़ी खिदमत हाजिर होवांगे नादरीन बहुत जल्द, तब तक के लिए गोश्त हाफिज़।